we can start again. If you can tell something about yourself, where you're coming from. Yeah, we've just recently moved to Malvern from the northwest. Okay. My personal journey, as it were, has been, I suppose I've been awakening to the problems of the world, and I've realised that a spiritual path is the ultimate solution rather than any material solution. But I'm still have the dilemma, like a lot of people, and I'm sure Jane will agree with me on this one, of helping people wake up to what's going on in the world, but at the same time maintaining a spiritual stance, a spiritual perspective, to love people and the things that were suggested earlier. Okay. And it's finding that balance between making people aware of, for want of a better word, the evils of the world, but at the same time not making them scared or apprehensive, and realising that love and truth is the way forward. It's finding that balance. Okay. Does that make sense? I've got to translate Not that. that to remember. I think you know that. ਲੇਕਿਨ ਇਹ ਕਹਿੰਦਾ ਇਹ ਹੁਣ ਹੋਰ ਪਾਸੇ ਮੂਵ ਹੋਏ ਜਾਨੀ ਕਿ ਨਾ ਤੇ ਇਹ ਦੁਨੀਆ ਦੇ ਪ੍ਰੋਬਲਮ ਮੈਨੂੰ ਮਹਿਸੂਸ ਕਾਫੀ ਹੁੰਦੇ ਆ ਤੇ ਇਹਨੂੰ ਇਦਾਂ ਮਹਿਸੂਸ ਹੁੰਦਾ ਵੀ ਜਿੱਦਾਂ ਧਰਮ ਦਾ ਰਾਸਤਾ ਇਹੋ ਜ਼ਿਆਦਾ ਹੁਣ ਇਹਦੇ ਵਿੱਚ ਇਹਦਾ ਇੰਟਰਸਟ ਆ ਜਾਨੀ ਕਿ ਇਸ ਵੇਲੇ ਤੇ ਆਪਾਂ ਜਿਹੜਾ ਪ੍ਰਕਰਨ ਸ਼ੁਰੂ ਕੀਤਾ ਸੀ ਨਾ ਹਾਂਜੀ ਉਹ ਇਹ ਸੀ ਕਿ ਪਰਮੇਸ਼ਰ ਨੇ ਜਿਹੜੇ ਸ੍ਰਿਸ਼ਟੀ ਸਾਜੀ ਆ ਤੇ ਨਾਲ ਹੀ ਨਾਲ ਸ੍ਰਿਸ਼ਟੀ ਦਾ ਨਿਯਮ ਵਿਧਾਨ ਕਨਸਟੀਟਿਊਸ਼ਨ ਵੀ ਬਣਾਇਆ ਜਿਸ ਤਰ੍ਹਾਂ ਕੋਈ ਰਾਜ ਹੈ ਉਹਨੂੰ ਚਲਾਉਣ ਵਾਸਤੇ ਉਹਦਾ ਕਨਸਟੀਟਿਊਸ਼ਨ ਵਿਧਾਨ ਬਣਾਉਣਾ ਪੈਂਦਾ ਉਹਦੇ ਮੁਤਾਬਕ ਫਿਰ ਸ੍ਰਿਸ਼ਟੀ ਚੱਲਦੀ ਹੈ ਤੇ ਸੰਸਾਰ ਤੇ ਅਮਨ ਚੈਨ ਰਹਿੰਦਾ ਜੇ ਕਾਨੂੰਨ ਦੀ ਉਲੰਘਣਾ ਕਰਦੇ ਆ ਅਰਾਜਕਤਾ ਫੈਲਦੀ ਹੈ ਤੇ ਸਰਕਾਰ ਫਿਰ ਉਹਦਾ ਸਾਰਾ ਇਸੇ ਤਰ੍ਹਾਂ ਪਰਮੇਸ਼ਰ ਨੇ ਵੀ ਇਹ ਸਾਰਾ ਸੰਸਾਰ ਬਣਾਇਆ ਇਹਦੇ ਵਾਸਤੇ ਫਿਰ ਉਸਨੇ ਗ੍ਰੰਥ ਵੀ ਬਣਾਏ ਆ ਮਹਾਂਪੁਰਖ ਵੀ ਭੇਜੇ ਆ ਉਹਨੇ ਫਿਰ ਹਾਲਾਤਾਂ ਨੂੰ ਮੁੱਖ ਰੱਖ ਕੇ ਉਹਦੇ ਹਿਸਾਬ ਨਾਲ ਉੱਥੇ ਅਸੂਲ ਬਣਾਏ ਆ ਚਾਹੇ ਕੋਈ ਜਾਤੀ ਆ ਮਜ਼ਹਬ ਆ ਧਰਮ ਆ ਉਹ ਉਹਨਾਂ ਦੇ ਅਨੁਸਾਰ ਬਣਾਇਆ ਗਿਆ ਇਸੇ ਤਰ੍ਹਾਂ ਜਿਹੜੇ ਬਣਾਇਆ ਤੇ ਪਰਮੇਸ਼ਰ ਨੇ ਯੁਗਾਂ ਦਾ ਧਰਮ ਦਿੱਤਾ ਸਤਯੁਗ ਸੱਤ ਤ੍ਰੇਤਾ ਜਗੀ ਦੁਆਪਰ ਪੂਜਾ ਚਾਰ तीनों युग तीनों ਜਿਹੜਾ ਕਲ ਕੇਵਲ ਨਾਮ ਆਧਾਰ ਤੇ ਜਿਹੜਾ ਪਹਿਲਾ ਯੁਗ ਸੀ ਉਹ ਸਤਯੁਗ ਸੀ ਉਦੋਂ ਲੋਕ ਸੱਚ ਦੇ ਉੱਤੇ ਚੱਲਦੇ ਸੀ ਸੱਚ ਬੋਲਦੇ ਸੀ ਸੱਚਾ ਪਿਆਰ ਸੱਚੇ ਕਰਮ ਕਰਦੇ ਸੀ ਕਿ ਲੋਕਾਂ 'ਚ ਬੜੀ ਸ਼ਾਂਤੀ ਸੀ ਫਿਰ ਅਗਲਾ ਯੁਗ ਆ ਗਿਆ ਫਿਰ ਜੱਗਾਂ ਦੀ ਪਰੰਪਰਾ ਚੱਲ ਪਈ ਪੁੰਨ ਕਰਦੇ ਸੀ ਕਿ ਅਸੀਂ ਹੈਵਨ ਜਾਈਏ ਉਮਰਾਂ ਲੰਮੀਆਂ ਹੋਣ ਤੰਦਰੁਸਤੀ ਹੋਵੇ ਸਾਡੀ ਬਹੂਤੀ ਐਸ਼ਵਰਜ ਵਧਣ ਇਸ ਪਾਸੇ ਤੁਰ ਪਏ ਫਿਰ ਤੀਜਾ ਯੁੱਗ ਹੈ ਫਿਰ ਪੂਜਾ ਦਾ ਵਰਸ਼ਿਪ ਦਾ ਚੱਲ ਪਿਆ ਹਾਂਜੀ ਦਾਨ ਦਾ ਚੱਲ ਪਿਆ ਤੇ ਹੁਣ ਕਲਯੁਗ ਜਿਹੜਾ ਹੈਗਾ ਇਹਦੇ 'ਚ ਹੁਣ ਉਮਰਾਂ ਵੀ ਬਹੁਤ ਘੱਟ ਆ ਹਾਂਜੀ ਤੇ ਬੰਦੇ ਦੀ ਉਪਜੀਵਿਕਾ ਵੀ ਬੜੀ ਮਿਹਨਤ ਨਾਲ ਪੈਦਾ ਹੁੰਦੀ ਹਰ ਇੱਕ ਬੰਦਾ ਬੀਜੀ ਬਹੁਤ ਆ ਇਹਦੇ 'ਚ ਪਰਮੇਸ਼ਰ ਦਾ ਜਿਹੜਾ ਨਾਮ ਆ ਇਹ ਸ਼ਾਂਤੀ ਦਾ ਸਾਧਨ ਆ ਹਾਂਜੀ ਉਹਦੇ 'ਚ ਜਿੰਨੇ ਵੀ ਧਰਮ ਹੈਗੇ ਆ ਜੇ ਆਪਾਂ ਉਹਨਾਂ ਮਹਾਂਪੁਰਖਾਂ ਦੀ ਵਿਚਾਰ ਕਰੀਏ ਤੇ ਆਮ ਕਹਾਵਤ ਹੈ ਨਾ ਵੀ 100 ਸਿਆਣਿਆਂ ਇੱਕ ਮਤ ਮੂਰਖਾਂ ਆਪੋ ਆਪਣੇ ਜਿੰਨੇ ਵੀ ਵੱਡੇ ਮਹਾਂਪੁਰਖ ਹੋਏ ਆ ਉਹਨਾਂ ਦਾ ਸਿਧਾਂਤ ਇੱਕੋ ਹੀ ਆ ਤੇ ਉਹਨਾਂ ਨੇ ਜਗਿਆਸੂ ਜਿਹੜੇ ਪ੍ਰੇਮੀ ਉਹਨਾਂ ਦੇ ਰਸਤੇ ਜੁਦੇ ਜੁਦੇ ਦੱਸੇ ਆ ਜਿਹਦੇ ਤੇ ਕੋਈ ਚੱਲ ਸਕਦਾ ਜਿਵੇਂ ਟੀਚਰ ਨੇ ਵਿਦਿਆਰਥੀ ਨੂੰ ਦੇਖਣਾ ਵੀ ਕਿੱਥੇ ਚੱਲ ਸਕਦਾ ਉਹਦੇ ਮੁਤਾਬਕ ਫਿਰ ਉਹਨੂੰ ਗਾਈਡੈਂਸ ਦਿੰਦਾ ਇਸ ਤਰ੍ਹਾਂ ਹੈ He said, you know, when God created everything, He created a natural law, and people have a habit of transgressing it, and then things start going wrong. Therefore, God in His mercy has sent messiahs and saints and holy people to keep on putting people back on the right path. So they really advise you, you know, how to stay on the right path. And then he elucidated on the 4 ages. You know, the Satyug, where people were more truthful. And then the Treta Yuga, where people were more like devotional. And then he said, you know, this Kali Yuga, the only thing that works is actually remembering God, because all the rituals are
people finding them difficult. Something to that effect. ਤੇ ਹੁਣ ਇਹ ਜਿਹੜਾ ਕੋਈ ਜਿਹੜਾ ਨਾਮ ਜਪਣ ਵਾਲਾ ਇੱਧਰ ਵੀ ਲੋਕ ਬਹੁਤ ਟੁੱਟ ਗਏ ਆ. He's saying, you know, people are not even remembering the name of God these days. They are even breaking away even from that connection. ਅੱਗੇ ਲੋਕ ਚੰਗੇ ਕੰਮ ਕਰਨ ਕਰਕੇ ਉਹ ਤੰਦਰੁਸਤ ਵੀ ਰਹਿੰਦੇ ਸੀ, ਉਹਨਾਂ ਦੇ ਚਾਲ ਚੱਲਣ ਜਿਹੜੇ ਪਵਿੱਤਰ ਸੀ. ਹੁਣ ਨਸ਼ਾ ਬਹੁਤ ਵੱਧ ਗਿਆ, ਜਿਹਦੇ ਕਰਕੇ ਸਿਹਤਾਂ ਵੀ ਖਰਾਬ ਹੋ ਗਈਆਂ ਤੇ ਉਹਨਾਂ ਦਾ ਵਿਹਾਰ ਵੀ ਬੜਾ ਵਿਗੜ ਗਿਆ, ਜਿਹਦੇ ਕਾਰਨ ਸਾਰੇ ਸੰਸਾਰ ਤੇ ਅਰਾਜਕਤਾ ਫੈਲ ਰਹੀ ਹੈ. He said, you know, people used to earn their livelihood, they used to work hard, and that kept them on the straight and narrow path. You know, because people are even transgressing that. Life is becoming easy, you know, pressing buttons all the time, you know, and so that's what's going on. ਇਸੇ ਤਰ੍ਹਾਂ ਜਿਹੜੇ ਉਸ ਵੇਲੇ ਰਾਜੇ ਲੋਕ ਸੀਗੇ, ਧਰਮ ਦੀਆਂ 4 ਰਾਜਧਾਨੀਆਂ ਆ. ਹਾਂਜੀ, ਇੱਕ ਤਾਂ ਵਿਦਵਾਨ ਹੈਗੇ ਆ, ਦੂਜਾ ਰਾਜਾ ਆ, ਤੀਜਾ ਸਾਧੂ ਸੰਤ ਆ. ਹਾਂਜੀ, ਚੌਥਾ ਤੀਰਥ ਆ. ਤੀਰਥ ਜਿਹੜੇ ਧਰਮ ਸਥਾਨ ਆ, ਉੱਥੇ ਜਾ ਕੇ ਵੀ ਨੇਕ ਸਿੱਖਿਆ ਮਿਲਦੀ ਸੀ. ਹਾਂਜੀ, ਤੇ ਤੀਰਥਾਂ ਤੇ ਵੀ ਹੁਣ ਉਹ ਗੱਲ ਅੱਗੇ ਵਾਲੀ ਮਿਲਦੀ ਨਹੀਂ. ਤੇ ਜਿਹੜੇ ਵਿਦਵਾਨ ਸੀ ਉਹ ਵੀ ਲਾਲਚ ਸਵਾਰਥ ਦੇ ਬਹੁਤੇ ਵਸ ਹੋ ਗਏ ਆ. ਹਾਂਜੀ, ਜਦੋਂ ਲਾਲਚ ਵਿੱਚ ਹੋ ਜਾ ਤੇ ਸਹੀ ਉਪਦੇਸ਼ ਦਿੰਦੇ ਨਹੀਂ. ਤੇ ਜਿਹੜੇ ਰਾਜੇ ਲੋਕ ਸੀ ਉਹਨਾਂ 'ਚ ਵੀ ਤਪ ਹੈ ਨਹੀਂ. ਹੁਣ ਭਜਨ ਬਾਣੀ ਦੀ ਬੜੀ ਕਮੀ ਆ, ਵੋਟਾਂ ਦਾ ਰਾਜ ਰਹਿ ਗਿਆ. ਤੇ ਜਿਹੜੇ ਇਸ ਤਰ੍ਹਾਂ ਆਪਣੇ ਸਾਧੂ ਸੰਤ ਸੀਗੇ ਉਹਨਾਂ ਦੀ ਵੀ ਕਮੀ ਬਹੁਤ ਪੈ ਗਈ ਆ. ਤੇ ਇੱਥੋਂ ਧਰਮ ਮਿਲਣਾ ਸੀ, ਇਹਦੇ 'ਚ ਕਮੀ ਪੈਣ ਕਰਕੇ ਸਾਰਾ ਅਰਾਜਕਤਾ ਤਾਂ ਵੀ ਹੋ ਰਹੀ ਹੈ. He's saying basically, you know, we are every day continuously losing the structure that was in place. A good king helped people, you know, but they also got corrupted. And the saints, or the so-called saints, they got lost in religion, you know, and they also got corrupted. So therefore, everything is going a bit haywire in everywhere. ਕਿ ਉਹ ਜਿਹੜੇ ਸੰਤ ਸੀਗੇ ਉਹ ਅਧਿਆਤਮ ਦੀ ਜਿਹੜੀ ਵਿਦਿਆ ਸੀ ਇਹਦੇ 'ਚ ਵੀ ਪੂਰੀ ਤਰ੍ਹਾਂ ਪ੍ਰਵੀਨ ਹੁੰਦੇ ਸੀ. ਫਿਰ ਉਹ ਪਰਜਾ ਦੇ ਵਿੱਚ ਵੀ ਫੈਲਾਉਂਦੇ ਸੀ. ਕਿਉਂਕਿ ਜਿਵੇਂ ਭੀਸ਼ ਪਿਤਾਮਾ ਤੋਂ ਪੁੱਛਿਆ ਮਹਾਰਾਜ ਯੁਧਿਸ਼ਠਿਰ ਨੇ ਵੀ ਕਿਸ ਤਰ੍ਹਾਂ ਹੋਵੇ, ਉਹ ਕਹਿੰਦੇ ਵੀ ਇੱਕ ਤਾਂ ਇਹ ਆ ਕਿ ਤੂੰ ਰਾਜ ਕਰਨਾ ਆ, ਜਿਹੜੇ ਸਾਧੂ ਸੰਤ ਵਿਦਵਾਨ ਇਹ ਪੈਦਾ ਕਰਨੇ ਆ, ਉਹ ਜਾ ਕੇ ਲੋਕਾਂ ਦੇ ਧਰਮ ਦਾ ਪ੍ਰਚਾਰ ਕਰਨ, ਏਕਤਾ ਦਾ, ਨੇਕੀ ਦਾ, ਪਵਿੱਤਰਤਾ ਦਾ. ਤੇ ਪਰਜਾ 'ਚ ਆਪੇ ਗੜਬੜ ਨਹੀਂ ਹੋਏਗੀ, ਅਸ਼ਾਂਤੀ ਨਹੀਂ ਹੋਏਗੀ. ਦੂਜਾ ਕੋਈ ਭੁੱਖਾ ਨੰਗਾ ਨਹੀਂ ਰਹਿਣ ਦੇਣਾ, ਹਰੇਕ ਨੂੰ ਮਕਾਨ ਸਾਧਨ ਮਿਲੇ, ਇਹ ਕਰਨਾ. ਹਾਂਜੀ, ਤੇ ਤੀਸਰਾ ਲੋਕਾਂ ਨੂੰ ਦਵਾਈ ਬੂਟੀ ਦਾ ਪੂਰਾ ਪ੍ਰਬੰਧ ਕਰਨਾ, ਦੁਖੀ ਨਾ ਕੋਈ ਰਹੇ. ਤੇ ਜਿਹੜਾ ਡੰਡ ਹੈ ਤਾਂ ਉਦੋਂ ਆ ਵੀ ਜਿਸ ਵੇਲੇ ਕੋਈ ਉਪਾਅ ਚੱਲਦਾ ਹੀ ਨਹੀਂ. ਪਹਿਲਾਂ ਹੈਗਾ ਸਭ ਤੋਂ ਪਹਿਲਾਂ ਮਹਾਂਪੁਰਖ ਪੈਦਾ ਕਰੋ, ਸਾਧੂ ਸੰਤੂ ਨੇ ਸਹਾਇਤਾ ਕਰੋ, ਤਾਂ ਉਹ ਧਰਮ ਦਾ ਪ੍ਰਚਾਰ ਕਰਨ, ਲੋਕਾਂ ਨੂੰ ਨੇਕੀ ਦਾ ਉਪਦੇਸ਼ ਦੇਣ. ਦੂਜੇ ਨੰਬਰ ਤੇ ਜਦੋਂ ਬੰਦਾ ਭੁੱਖਾ ਨੰਗਾ ਹੁੰਦਾ ਉਦੋਂ ਗਲਤੀਆਂ ਕਰਦਾ, ਉਹਨਾਂ ਨੂੰ ਸਹੀ ਖੁਰਾਕ, ਪੁਸ਼ਾਕ, ਰਿਹਾਇਸ਼ ਮਿਲੇ. ਤੀਸਰੇ ਨੰਬਰ ਤੇ ਹੈਗਾ ਵੀ ਜਿਹੜੇ ਬਿਮਾਰ ਲੋਕ ਆ ਜਾਂ ਅਪਾਹਜ, ਲੰਗੜੇ, ਲੂਲੇ, ਦੁਖੀ ਲੋਕ ਆ, ਬਜ਼ੁਰਗ ਲੋਕ ਆ, ਉਹਨਾਂ ਦੀ ਗੱਲ ਸੰਭਾਲ ਰਾਜਾ ਕਰੇ. ਹਾਂਜੀ, ਤੇ ਚੌਥੇ ਨੰਬਰ ਤੇ ਜਦੋਂ ਕੋਈ ਭੁੱਖਾ ਨੰਗਾ ਨਹੀਂ ਹੋਊਗਾ, ਚੋਰੀਆਂ ਚਕਾਰੀਆਂ ਵੀ ਨਹੀਂ ਹੋਣਗੀਆਂ, ਡਕੈਤੀਆਂ ਨਹੀਂ ਹੋਣਗੀਆਂ, ਤੇ ਅਰਾਜਕਤਾ ਨਹੀਂ ਹੋਊਗੀ. ਇਹ ਕਰੇ ਕਿ ਜੇ ਫਿਰ ਨਹੀਂ ਹੈਗਾ ਫੇਰ ਡੰਡ ਆ ਕਿ ਤਾਂ ਜੋ ਪਰਜਾ ਦੇ ਵਿੱਚ ਕੋਈ ਗਲਤ ਕੰਮ ਨਾ ਕਰਨ. ਇਹਦੇ ਨਾਲ ਫਿਰ ਦੁਨੀਆ ਨੂੰ ਸੁੱਖ ਵੱਧਦੀ ਹੈ. He's elucidating, you know, that once upon a time the saint was genuine and they created genuine teachers and that kept everything in order. Now that is becoming very difficult as well. It seems that the genuineness is going out of the window in most people's life because of greed or other attractions, you know. So therefore, to establish any kind of righteousness, you need right people who are doing the right thing. Something to that effect, you know. ਇਸੇ ਤਰ੍ਹਾਂ ਹੁਣ ਅੱਜ ਜਿਹੜੇ ਕੋਈ ਮਨੁੱਖ ਆ ਉਹਨਾਂ ਨੂੰ ਪਰਮਾਤਮਾ ਨੇ ਜਨਮ ਤਾਂ ਮਨੁੱਖ ਦਾ ਦੇ ਦਿੱਤਾ, ਉਹਨਾਂ ਦੇ ਜੀਵਨ ਜਿਹੜੇ ਆ ਉਹ ਦਰਿੰਦਿਆਂ ਵਰਗੇ ਬਣ ਗਏ ਆ. ਜਿਵੇਂ ਸ਼ੇਰ ਪਾੜ ਖਾਣਾ ਆ, ਹੈਂ, ਉਹਨਾਂ ਨੇ ਨਜਾਇਜ਼ ਹਥਿਆਰ ਰੱਖੇ ਆ, ਉਹਨਾਂ ਦੀ ਦੁਰਵਰਤੋਂ ਕਰਦੇ ਆ, ਜਿਹਦੇ ਨਾਲ ਜਿਵੇਂ ਅੱਤਵਾਦ ਵਾਰਿਆ ਸਾਰੇ ਸੰਸਾਰ ਤੇ ਬੜਾ ਕਸ਼ਟ ਪੈਦਾ ਹੋ ਰਿਹਾ.
ਉਹ ਇਸੇ ਕਾਰਨ ਆ ਕਿ ਉਹਨਾਂ ਨੂੰ ਨੇਕੀ ਦੀ ਸਿੱਖਿਆ ਨਹੀਂ ਦਿੱਤੀ ਗਈ। It's people haven't actually gathered any real teaching, so therefore people are developing a lot of kind of animalistic tendencies, so things are basically going wrong. ਹਾਂ, ਉਹਨਾਂ ਨੂੰ ਜਿਹੜੇ ਪ੍ਰਚਾਰ ਕਰ ਰਹੇ ਭਾਵੇਂ ਉਹ ਧਾਰਮਿਕ ਬੰਦੇ ਆ, ਪਰ ਉਹਨਾਂ ਦੇ ਅੰਦਰ ਉਹ ਪੋਇਜ਼ਨ ਜ਼ਹਿਰ ਦੇ ਮਤਸਬ ਦੇ ਈਰਖਾ ਦੇ ਟੀਕੇ ਲਾ ਰਹੇ ਆ, ਦੂਜੀਆਂ ਕਮਿਊਨਿਟੀਆਂ ਪ੍ਰਤੀ ਉਹਨਾਂ ਦੇ ਮਨਾਂ 'ਚ ਨਫ਼ਰਤ ਭਰ ਰਹੇ ਆ। ਉਹ ਉਹਨਾਂ ਦੇਸ਼ਾਂ 'ਚੋਂ ਦੂਜੀਆਂ ਜਾਤੀਆਂ ਤੇ ਹਮਲੇ ਵੀ ਕਰਦੇ ਆ, ਉਹਨਾਂ ਨੂੰ ਆਪਣੇ ਦੇਸ਼ 'ਚੋਂ ਕੱਢ ਵੀ ਰਹੇ ਆ। ਇਹ ਕੰਟਰੀ 'ਚ ਅਸੀਂ ਰਹਿ ਸਕਦੇ ਨਹੀਂ, ਇਹ ਪਰਮੇਸ਼ਰ ਨੇ ਇਹ ਧਰਤੀ ਜਿਹੜੀ ਹੈ ਸਾਰਿਆਂ ਵਾਸਤੇ ਬਣਾਈ ਆ। It's saying, this earth is created by God for everyone, but people they've got so much of poison tendencies in them, and they end up creating their own little group, and and they start squabbling amongst them each other. ਜਿਵੇਂ ਹੁਣ ਇਹ ਸੰਸਾਰ ਆ, ਇਹ ਪਰਮਾਤਮਾ ਦਾ ਇੱਕ ਪਰਿਵਾਰ ਆ, ਅਸੀਂ ਪਰਮਾਤਮਾ ਦੀ ਔਲਾਦ ਆ। ਜੇ ਸਮਝੀਏ ਕਿ ਪਰਮੇਸ਼ਰ ਜਿਹੜਾ ਸਾਡਾ ਸਾਰਿਆਂ ਦਾ ਪਿਤਾ ਆ, ਅਸੀਂ ਉਹਦੇ ਪਰਿਵਾਰ ਦੇ ਆ, ਫਿਰ ਸਾਡੀ ਇੱਕ ਦੂਜੇ ਨਾਲ ਈਰਖਾ ਨਫ਼ਰਤ ਹੋਣੀ ਨਹੀਂ ਚਾਹੀਦੀ। He's saying, we belong to one God, and we are His family, and people shouldn't have these differences that they've got. We are part of that one big family, and it's God's family. ਤੇ ਜੇ ਇਸ ਨੁਕਤੇ ਨੂੰ ਸਮਝ ਲਿਆ ਜਾਏ, ਫਿਰ ਸਾਰੇ ਸੰਸਾਰ ਦੇ ਉੱਤੇ ਵਿਸ਼ਵ ਵਿਆਪੀ ਸ਼ਾਂਤੀ ਵਰਤ ਜਾਊਗੀ। And if people can actually just understand this, then there would be peace in the world. ਕਿਉਂਕਿ ਜਿਹੜੇ ਵੀ ਮਹਾਂਪੁਰਖ ਧਰਮ ਦੇ ਪਹਿਲਾਂ ਮੁਖੀ ਆਏ ਆ, ਉਹਨਾਂ ਨੇ ਏਕਤਾ ਦਾ ਉਪਦੇਸ਼ ਦਿੱਤਾ। ਬਾਅਦ ਵਿੱਚ ਜਿਹੜੇ ਉਹਨਾਂ ਦੇ ਗਾਹਾਂ ਨੁਮਾਇੰਦੇ ਆਏ ਆ, ਜਿਹੜੇ ਤੋਂ ਉਹਨਾਂ ਦੇ ਨਿਕਟ ਵਰਤੀ ਰਹੇ, ਉਹ ਤਾਂ ਇੱਥੇ ਰਹੇ। ਕੁਝ ਸਮੇਂ ਤੋਂ ਬਾਅਦ ਉਹਨਾਂ ਨੇ ਫਿਰ ਸੰਸਾਰ ਦੇ ਉੱਤੇ ਬਖਰੇਵਾਂ ਸ਼ੁਰੂ ਕਰ ਦਿੱਤਾ, ਹਾਂਜੀ, ਲੋਕਾਂ 'ਚ ਨਫ਼ਰਤ ਪੈਦਾ ਕਰਤੀ, ਜਿਹਦੇ ਕਾਰਨ ਕਈ ਵਾਰੀ ਧਰਮਾਂ ਦੇ ਵੀ ਝਗੜੇ ਸ਼ੁਰੂ ਹੋਏ ਆ। There are squabblings going on even in religious orders, because they've lost this concept of oneness. So therefore, it has to be continuously established again and again, this oneness, something that's to that effect. ਤੇ ਜੇ ਸਾਰੇ ਧਰਮਾਂ ਦੇ ਬਾਨੀ ਹਾਂਜੀ ਇਹ ਸਮਝਣ ਕਿ ਪਰਮੇਸ਼ਰ ਦੀ ਇਹ ਸ੍ਰਿਸ਼ਟੀ ਆ, ਕਿ ਸਾਡਾ ਫਰਜ਼ ਹੈ ਸਾਰੇ ਸੰਸਾਰ ਨੂੰ ਇੱਕ ਪਰਿਵਾਰ ਬਣਾਈਏ, ਲੋਕਾਂ ਦੇ ਮਨਾਂ 'ਚੋਂ ਨਫ਼ਰਤ ਆ, ਈਰਖਾ ਆ, ਘਿਰਣਾ, ਦਵੈਸ਼ ਆ, ਇਹ ਦੂਰ ਕਰ ਦਈਏ, ਤੇ ਸਾਰੇ ਸੰਸਾਰ ਤੇ ਵਿਸ਼ਵ ਵਿਆਪੀ ਸ਼ਾਂਤੀ ਹੋ ਜਾਏਗੀ। He said, it is possible to establish peace in the world, but we have to accept that we are one family, God's family, and and then differences can be eradicated. It is possible. ਹੁਣ ਸ਼ਾਂਤੀ ਸੁੱਖ ਜਿਹੜਾ ਚਾਹੁੰਦੇ ਸਾਰੇ ਆ, ਪਰ ਜਿੰਨਾ ਚਿਰ ਆਪਾਂ ਸ਼ਾਂਤੀ ਦਾ ਰਸਤਾ ਨਹੀਂ ਅਪਣਾਵਾਂਗੇ, ਸ਼ਾਂਤੀ ਕਿਵੇਂ ਮਿਲੇਗੀ? He said, everybody wants peace, everybody wants happiness, but unless we start travelling on the path of peace and happiness, we will not gain it. So if we travel on the path of peace and happiness, we will gain it. Something to that effect. ਉਹਦੇ ਲਈ ਹੁਣ ਮਹਾਰਾਜ ਨੇ ਇਹ ਉਪਦੇਸ਼ ਦਿੱਤਾ ਵੀ ਸਭ ਤੋਂ ਪਹਿਲਾਂ ਹਰ ਬੰਦਾ ਆਪਣੀ ਜਿਹੜੀ ਕਿਰਤ ਹੈ ਉਹ ਧਰਮ ਦੀ ਕਰੇ, ਨੇਕੀ ਦੀ ਕਿਰਤ ਕਰੇ। Basically, he's saying, everybody should actually earn their livelihood. It's very important dharmically, ਤੇ ਦੂਸਰੇ ਨੰਬਰ ਤੇ ਇਹ ਆ ਕਿ ਉਹ ਜਿਹੜੀ ਕਿਰਤ ਆਪਾਂ ਕਰਦੇ ਆ, ਉਹਦੇ ਚੋਂ ਲੋੜਵੰਦਾਂ ਦੀ ਸਹਾਇਤਾ ਕੀਤੀ ਜਾਏ, ਵੰਡਿਆ ਵੀ ਜਾਏ। And what we earn, if we got like extra, we should share it. ਹਾਂ, ਤੀਸਰੇ ਨੰਬਰ ਤੇ ਇਹ ਆ ਵੀ ਪਰਮੇਸ਼ਰ ਦੇ ਧੰਨਵਾਦ ਵਾਸਤੇ ਜਿਸ ਨੇ ਸਾਨੂੰ ਮਨੁੱਖ ਦੇ ਦਿੱਤੀ ਆ, ਹਾਂਜੀ, ਕਿ ਉਹਦਾ ਨਾਮ ਜਪਿਆ ਜਾਏ। The third one is, we should be grateful for the God who has given this life to us. ਕਿਉਂਕਿ ਜਦੋਂ ਸਾਡੇ ਆਪਣੇ ਮਨ ਸ਼ਾਂਤੀ ਹੋਵੇਗੀ, ਅਸੀਂ ਦੂਜੇ ਨੂੰ ਵੀ ਸ਼ਾਂਤੀ ਦਾ ਉਪਦੇਸ਼ ਦਿਆਂਗੇ। When we have peace in our own hearts, only then we can give that peace to others. ਕਿਉਂਕਿ ਸਾਡੇ ਅੰਦਰ 5 ਜਿਹੜੇ ਦੋਸ਼ ਆ, ਇਹਦੇ ਨਾਲ ਹੋਰ ਵੀ ਇਹਨਾਂ ਨਾਲ ਸੰਬੰਧਿਤ ਬੜੇ ਆ, ਹਾਂਜੀ, ਜਿਵੇਂ ਕਾਮ ਆ, ਕ੍ਰੋਧ ਆ, ਲੋਭ ਆ, ਮੋਹ, ਹੰਕਾਰ ਆ, ਤ੍ਰਿਸ਼ਨਾ ਆ, ਈਰਖਾ ਆ, ਨਫ਼ਰਤ ਆ, ਇਸ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ। ਇਹ ਬੜੀਆਂ ਸੂਖਸ਼ਮ ਆ, ਨਜ਼ਰ ਤਾਂ ਆਉਂਦੀਆਂ ਨਹੀਂ, ਹਾਂਜੀ। ਹੁਣ ਜਿਵੇਂ ਕੱਪੜਾ ਮੈਲਾ, ਇਹਨੂੰ ਤਾਂ ਆਪਾਂ ਸਾਬਣ ਪਾਣੀ ਨਾਲ ਸਾਫ਼ ਕਰ ਲਾਂਗੇ। ਇਹ ਜਿਹੜੇ ਮਨ ਦੇ ਦੋਸ਼ ਆ, ਇਹਨਾਂ ਨੂੰ ਸਾਫ਼ ਕਰਨ ਦਾ ਸਾਧਨ ਇੱਕੋ ਇੱਕ ਪਰਮਾਤਮਾ ਦਾ ਸਿਮਰਨ ਆ। He said,
when we see dirt on our clothes, we can wash it. But the dirt on our minds is not easy to perceive. Ego is very difficult to see, in action, And lust, we get carried away by our passions. And he said, to clean the mind, there's only one way, and that's by remembering God's name. ਹੁਣ ਇਹ ਜਿਹੜੇ ਪੰਜ ਵਿਕਾਰ ਆ ਇਹ ਸਾਰੇ ਉਪਦਰਵ ਪੈਦਾ ਕਰ ਰਹੇ ਆ And these, this five, ego, lust, greed, they actually are detrimental to our life. ਜੇ ਆਪਾਂ ਸਾਰਿਆਂ 'ਚ ਦੇਖਾਂਗੇ ਸਾਰਿਆਂ 'ਚ ਸੋਲ ਆਤਮਾ ਇੱਕੋ ਹੀ ਆ ਸਾਡੀ ਬੋਡੀ ਨੂੰ ਪੰਜ ਤੱਤ ਵੀ ਇੱਕੋ ਹੀ ਆ ਸਾਡੇ ਅੰਦਰ ਆਤਮਾ ਵੀ ਇੱਕੋ ਹੀ ਆ ਤੇ ਫਿਰ ਆਪਾਂ ਕਿਸੇ ਨਾਲ ਈਰਖਾ ਘੇਰਨਾ ਜਾਂ ਧੱਕਾ ਤੇ ਗੋਲੀ ਜਿਵੇਂ ਕਰਾਂਗੇ ਨਹੀਂ ਕਰ ਸਕਦੇ When we see that another human being has the same soul that we have and all the elements are basically all similar, when we gain that knowledge, then these greedy elements will vanish. ਇਹਦੇ ਲਈ ਹੈ ਕਿ ਜਿਵੇਂ ਸਾਨੂੰ 24 ਘੰਟੇ ਮਿਲੇ ਆ 24 ਘੰਟਿਆਂ ਦੀ ਆਪਾਂ ਵੰਡ ਕਰੀਏ ਤੇ 8 ਘੰਟੇ ਆਪਣੀ ਕਿਰਤ ਦੇ ਆ ਕਿਉਂਕਿ ਹੁਣ ਇਹ ਸਰੀਰ ਵਾਸਤੇ ਭੋਜਨ ਪਾਣੀ ਕੱਪੜਾ ਦਵਾਈ ਬੂਟੀ ਰਹਿائش ਮਕਾਨ ਚਾਹੀਦਾ ਹੈ ਮਕਾਨ ਵੀ ਚਾਹੀਦਾ ਖਾਣ ਲਈ ਵੀ ਚਾਹੀਦਾ ਪਹਿਨਣ ਲਈ ਵੀ ਚਾਹੀਦਾ ਉਹਦੇ ਵਾਸਤੇ ਆਪਾਂ ਨੂੰ ਕਿਰਤ ਕਰਨੀ ਪਊਗੀ 8 ਘੰਟੇ ਜਾਂ ਕੋਈ ਵੱਧ ਟਾਈਮ ਕਰਦਾ 8 ਘੰਟੇ ਇਹ ਹੋ ਗਏ 6 ਘੰਟੇ ਸੌਣ ਲਈ ਵੀ ਚਾਹੀਦੇ ਆ ਜਿਵੇਂ ਬੱਚਾ ਆ ਉਹਦੇ ਲਈ 8 ਘੰਟੇ ਚਾਹੀਦੇ ਆ ਇਸਤਰੀ ਆ ਜਿਵੇਂ ਗਰਭਵਤੀ ਉਹਨੂੰ ਵੀ ਥੋੜਾ ਵੱਧ ਟਾਈਮ ਚਾਹੀਦਾ ਆਮ ਜਿਹੜਾ ਕਿਰਤ ਵਾਲਾ ਬੰਦਾ ਘੱਟੋ ਘੱਟ 6 ਘੰਟੇ ਚਾਹੀਦੇ ਆ ਤੇ ਬਾਕੀ ਸਾਡੇ ਕੋਲ ਬਚ ਜਾਂਦੇ ਆ 10 ਘੰਟੇ ਉਹ ਜਿਹੜੇ 10 ਘੰਟੇ ਆ ਉਹਨਾਂ ਦੇ ਵਿੱਚ ਆਪਾਂ ਕੁਝ ਸੇਵਾ ਲਈ ਕੋਈ ਪਰਉਪਕਾਰ ਲਈ ਕੋਈ ਲੋਕ ਭਲਾਈ ਲਈ ਟਾਈਮ ਖਰਚੀਏ ਕੋਈ ਵਿਦਿਆ ਪੜ੍ਹਨ ਲਈ ਹੈ ਕੋਈ ਲੋਕਾਂ ਦੇ ਭਲੇ ਵਾਸਤੇ ਉਹ ਜਿਹੜਾ ਟਾਈਮ ਆ ਆਪਾਂ ਉਹਦੀ ਕਦਰ ਨਹੀਂ ਕਰਦੇ ਨਾ ਤਾਂ ਭਜਨ ਕਰਦੇ ਆ ਨਾ ਸੇਵਾ ਲਿਆ ਕੋਈ ਕਲਬਾਂ ਚਲੇ ਗਿਆ ਕੋਈ ਪੱਬਾਂ ਚਲੇ ਗਿਆ ਉਹ ਫਜ਼ੂਲ ਉਗਾਉਣੇ ਆ ਉਹਦੇ ਨਾਲ ਸਾਡੇ ਕਰਮ ਮਾੜੇ ਪਾਸੇ ਜਾ ਰਹੇ ਆ He's kind of suggesting our time shouldn't be wasted. We are given 24 hours and we should utilize it to the best we can, and he's basically saying we should work for 8 hours and sleep for 6 hours, then we should self-study and then do good actions. Then we are more or less living a kind of a balanced life. ਤੇ ਫਿਰ 24 ਘੰਟਿਆਂ ਦਾ ਜਿਹੜਾ 10ਵਾਂ ਹਿੱਸਾ ਆ ਉਹ ਘੱਟੋ ਘੱਟ ਪਰਮਾਤਮਾ ਦੀ ਯਾਦ ਚ ਲਾਉਣਾ ਚਾਹੀਦਾ 1.5 ਘੰਟਾ ਸਵੇਰੇ ਘੰਟਾ ਸ਼ਾਮ ਨੂੰ He's basically advocating 2.5 hours 1.5 hours in the morning and 1 hour in the evening where it's dedicated to, you could say, self-study or remembering God. ਤੇ ਸਿਆਣੇ ਪੁਰਸ਼ਾਂ ਨੇ ਸਾਡੀ ਉਮਰ ਜਿਹੜੀ ਕਲਯੁਗ ਚ ਉਹ 100 ਸਾਲ ਮੰਨੀ ਆ ਜੇ ਤਾਂ ਅਸੀਂ ਉਹਨਾਂ ਨਿਯਮਾਂ ਦੀ ਪਾਲਣਾ ਕਰੀਏ 100 ਹੋ ਸਕਦੀ ਆ ਪਰ ਅਸੀਂ ਉਹ ਨਿਯਮ ਪਾਲਦੇ ਨਹੀਂ ਤੇ 25 ਸਾਲ ਤੱਕ ਸਹੀ ਵਿਦਿਆਰਥੀ ਕਾਲ ਬ੍ਰਹਮਚਾਰੀ ਜੀਵਨ ਬਤਾਇਆ ਜਾਏ And he's saying, we have been given 100 years to live on earth. And he's basically, it's, the first 25 years should be actually spent on studying. Studying basically God's nature, actually, It's not like your university degrees. ਉਦੋਂ ਬਾਅਦ ਫਿਰ 25 ਸਾਲ ਜਿਹੜਾ ਸਾਡਾ ਗ੍ਰਸਤੀ ਜੀਵਨ ਚੁਣੀਏ And the next 25 years is kind of like a married life, a householder. ਜਿੰਨੇ ਸਾਨੂੰ ਬੱਚਿਆਂ ਦੀ ਲੋੜ ਹੈ ਉਹ ਲੈਣ ਤੋਂ ਬਾਅਦ ਹਾਂਜੀ ਫਿਰ ਵੀ ਕੁਝ ਸਮਾਂ ਅਸੀਂ ਉਹਨਾਂ ਬੱਚਿਆਂ ਦੀ ਪਰਵਰਿਸ਼ ਵਿਦਿਆ ਦੇ ਤੇ ਬਾਕੀ ਆਪਣਾ ਸਮਾਂ ਜਿਹੜਾ ਨੇਕੀ ਵੱਲ ਤੇ ਭਜਨ ਵੱਲ ਲਾਈਏ And even as a householder, we should find time to remember God and meditate on His nature and bring our children to the best of our ability. ਤੇ ਜਿਹੜੇ ਬੱਚੇ ਯੋਗ ਬਣ ਜਾਣ ਉਹਨਾਂ ਕੋ ਆਪਣੀ ਮੈਰਿਜ ਕਰਾ ਕੇ ਉਹ ਆਪਣੀ ਸੈਟਿੰਗ ਕਰਨ ਆਪਣਾ ਸਮਾਂ ਫਿਰ ਨਿਰੋਲ ਜਿਹੜਾ ਹੈ ਭਜਨ ਵੱਲ ਲਾਇਆ ਜਾਏ And when your children have flown out of the nest when they are married, you should be more and more dedicated your life to spirituality. ਉਹ ਤੋਂ ਬਾਅਦ ਫਿਰ ਬਿਲਕੁਲ ਸੰਸਾਰ ਦਾ
ਜਾਣੀ ਮੋਹ ਮਮਤਾ ਤਿਆਗ ਕੇ ਰਹਿਣ ਦਾ ਸੰਸਾਰ 'ਚ ਹੀ ਆ ਕਿ ਵੱਧ ਤੋਂ ਵੱਧ ਸਮਾਂ ਜਿਹੜਾ ਬੁਢਾਪੇ ਦਾ ਉਹ ਸਿਮਰਨ ਵੱਲ ਲਾਇਆ ਜਾਏ. They've actually given you 25 years, from 50 to 75, to drop your attachment from things. And once you pass your 75, you've got a single focus, and that's to realise God. ਜੇ ਸਾਤੋਂ ਜਵਾਨੀ 'ਚ ਕੋਈ ਗਲਤੀ ਵੀ ਹੋ ਜਾਂਦੀ ਹੈ ਉਹ ਪਰਮਾਤਮਾ ਕੋਲੋਂ ਮਾਫੀ ਮੰਗੀਏ ਤੇ ਅਰਦਾਸ ਕਰੀਏ ਕਿ ਸਾਡਾ ਜਿਹੜਾ ਬਾਕੀ ਦਾ ਜੀਵਨ ਉਹ ਬੜਾ ਪਵਿੱਤਰ ਗੁਜ਼ਰ ਜਾਏ. Even if we make our mistakes in our life, we should pray to God for forgiveness, and because He's very forgiving, He will forgive us. ਪਰਮਾਤਮਾ ਦੇ ਅੱਗੇ ਸਵੇਰੇ ਸ਼ਾਮ ਅਰਦਾਸ ਕਰੋ ਕਿ ਸਾਤੋਂ ਦਿਨ ਵਿੱਚ ਕੋਈ ਐਸਾ ਗਲਤ ਕੰਮ ਨਾ ਹੋਵੇ ਜਿਹਦੇ ਨਾਲ ਸਾਡਾ ਵੀ ਤੇ ਸੰਸਾਰ ਦੇ ਕਿਸੇ ਜੀਵ ਦਾ ਬੁਰਾ ਹੋਵੇ. We should pray in the morning that we do not harm anybody during the day or do anything harmful. ਕਿ ਜਦੋਂ ਅਸੀਂ ਇਸ ਤਰ੍ਹਾਂ ਸਾਰੇ ਬੰਦੇ ਤੁਰਾਂਗੇ ਤੇ ਫਿਰ ਬੇਸ਼ੁਮਾਰੀ ਸ਼ਾਂਤੀ ਕੁਦਰਤੀ ਹੋ ਜਾਏਗੀ. If we walk this path, we will become the embodiment of peace. ਕਿਉਂਕਿ ਜਿਵੇਂ ਧਾਰਮਿਕ ਬੰਦੇ ਆ ਉਹਨਾਂ ਦੀ ਪਰਮਾਤਮਾ ਵੱਲੋਂ ਡਿਊਟੀ ਆ ਕਿ ਉਹ ਇਸ ਤਰ੍ਹਾਂ ਦਾ ਏਕਤਾ ਦਾ ਉਪਦੇਸ਼ ਦੇਣ. Spiritual people or religious people, they should actually give a teaching of oneness. ਕਿ ਜਦੋਂ ਧਾਰਮਿਕ ਬੰਦੇ ਜਿਹੜੇ ਆ ਉਹ ਇੱਕ ਦੂਏ ਪ੍ਰਤੀ ਨਫ਼ਰਤ ਕਰਦੇ ਆ ਹਾਂਜੀ ਤੇ ਉਹਨਾਂ ਦੇ ਜਿਹੜੇ ਕੋਲ ਜਾਣ ਵਾਲੇ ਆ ਉਹ ਨਫ਼ਰਤ ਲੈ ਕੇ ਆਉਂਦੇ ਆ ਉਹ ਨਫ਼ਰਤ ਹੀ ਝਗੜੇ ਦਾ ਕਾਰਨ ਆ. Some spiritual people or religious people, dharmic people, they haven't attained to genuine dharma, so their teachings are kind of faulty, and they give teachings of separation actually, and they're not even aware of it. ਇਸ ਤਰ੍ਹਾਂ ਜਿਹੜੀ ਰਾਜ ਸੱਤਾ ਆ ਜੇ ਉਹ ਵੀ ਪ੍ਰਜਾ ਨੂੰ ਆਪਣੇ ਪੁੱਤਰਾਂ ਨੂੰ ਰੱਖ ਕੇ ਪਾਲਣਾ ਕਰੇ ਤੇ ਫਿਰ ਕਿਸੇ ਦੇਸ਼ ਵਿੱਚ ਝਗੜਾ ਹੋਏਗਾ ਨਹੀਂ. If the rulers practiced everything properly, there wouldn't be any problems in the world. ਇਸੇ ਤਰ੍ਹਾਂ ਜਿਹੜੇ ਸਮਾਜਿਕ ਬੰਦੇ ਹੈਗੇ ਆ ਭਾਈਚਾਰਕ ਆ ਉਹ ਵੀ ਲੋਕਾਂ ਦੇ ਨਾਲ ਭਾਈਚਾਰਕ ਸਾਂਝ ਸਹੀ ਬਣਾਉਣ ਆਪਣਾ ਵਿਹਾਰ ਸਹੀ ਰੱਖਣ. Social worker. Social workers. I think he's talking of some sort of like a brotherhood. ਉਹਦੇ ਲਈ ਆਪਣਾ ਸਾਨੂੰ ਆਪਣੇ ਮਨ ਦੀ ਸ਼ਾਂਤੀ ਲਈ ਆਪਣਾ ਜਿਹੜਾ ਭੋਜਨ ਆਹਾਰ ਆ ਇਹ ਬੜਾ ਸ਼ੁੱਧ ਚਾਹੀਦਾ. ਭੋਜਨ ਜਿਹੜਾ ਖਾਂਦੇ ਆ ਉਹ ਸਤੋਗੁਣੀ ਮਨ ਨੂੰ ਸ਼ਾਂਤ ਚਾਹੀਦਾ. ਜਿਵੇਂ ਅਸੀਂ ਨਸ਼ੇ ਵਰਤਦੇ ਆ ਜਾਂ ਮਾਸ ਆਂਡੇ ਵਰਤਦੇ ਆ ਇਹ ਜਿਹੜੀਆਂ ਚੀਜ਼ਾਂ ਸਾਡੇ ਮਨ ਨੂੰ ਅਸ਼ਾਂਤ ਕਰਦੀਆਂ. He's basically saying, we should eat food that is actually good and nutritious, and some foods are they create passion, So ਬੰਦਾ ਜਿਹੜਾ ਆ ਉਹ ਤੰਦਰੁਸਤੀ ਆਪਣੇ ਸਰੀਰ ਨੂੰ ਬਲ ਦੇਣ ਲਈ ਇਹਦੇ ਵਾਸਤੇ ਖਾਂਦਾ ਤੇ ਪਰਮੇਸ਼ਰ ਨੇ ਬੰਦੇ ਵਾਸਤੇ ਇੰਨੀਆਂ ਚੀਜ਼ਾਂ ਬਣਾਈਆਂ ਉਹ ਮਾਸ ਖਾਣ ਤੋਂ ਬਿਨਾਂ ਵੀ ਬਹੁਤ ਵਧੀਆ ਤੰਦਰੁਸਤ ਰਹਿ ਸਕਦਾ. God has created so many beautiful things for the human being, so that he does not really have to eat meat or anything like that. ਤੇ dead body ਖਾਣ ਦੀ ਲੋੜ ਨਹੀਂ. So there's no really need to eat any dead bodies. ਹੁਣ ਜਿਵੇਂ ਸ਼ੇਰ ਬਘਿਆੜ ਹੈਗੇ ਆ ਉਹ ਮਾਸ ਹੀ ਆ ਉਹਨਾਂ ਨੂੰ ਹੋਰ ਚੀਜ਼ ਨਹੀਂ ਤੇ ਬੰਦੇ ਵਾਸਤੇ ਤਾਂ ਪਰਮੇਸ਼ਰ ਨੇ ਫਲ ਫਲੂਟ ਦਾਲਾਂ ਸਬਜ਼ੀਆਂ ਹਾਂਜੀ ਕਿੰਨੇ ਤਰ੍ਹਾਂ ਦੇ ਜੂਸ ਤਰ੍ਹਾਂ ਦੇ ਮੇਵੇ ਆ ਅੰਤ ਕੋਈ ਨਹੀਂ ਤੇ ਫੇਰ ਇਹਨੂੰ ਉਹ ਗੰਦ ਖਾਣ ਦੀ ਲੋੜ ਨਹੀਂ. He said, lion, tigers, they can eat meat, but man has so many choices, so many beautiful things that he can eat. ਇਹ ਸਾਨੂੰ ਛੇਤੀ ਹਾਜ਼ਮ ਵੀ ਹੋ ਜਾਂਦਾ ਤੇ ਉਤੋਂ ਸਾਨੂੰ ਤਾਕਤ ਵੀ ਬਹੁਤ ਛੇਤੀ ਮਿਲਦੀ ਆ. And it's easy to digest, and we get more strength out of it. ਤੇ ਜਿਹੜੇ ਆਪਾਂ ਖੁਰਾਕ ਸਾਦੀ ਖਾਂਦੇ ਆ ਪੋਸ਼ਾਕ ਸਾਦੀ ਪਹਿਨਦੇ ਸਾਡੇ ਖਰਚੇ ਵੀ ਬਹੁਤ ਘਟ ਜਾਂਦੇ ਆ. And also, it's more economical as well, actually, ਜਿਹੜੇ ਆਪਾਂ ਨਸ਼ੇ ਲਾਵਾਂਗੇ ਮਾੜੀਆਂ ਚੀਜ਼ਾਂ ਖਾਵਾਂਗੇ ਜ਼ਿਆਦਾ ਫੈਸ਼ਨ ਪ੍ਰਤੀ ਤੁਰਾਂਗੇ ਸਾਨੂੰ ਖਰਚੇ ਜ਼ਿਆਦਾ ਚਾਹੀਦੇ ਉਹਦੇ ਵਾਸਤੇ ਵੀ ਬੰਦਾ ਕਈ ਵਾਰੀ ਹੇਰਾ ਫੇਰੀ ਧੋਖੇ ਦਾ ਵਿਹਾਰ ਕਰਨਾ ਸ਼ੁਰੂ ਕਰ ਦਿੰਦਾ. People who are into intoxication, drinking, and follow fashionable trends, it's very expensive for a start, and it can actually mislead you. ਉਹਨਾਂ ਸਿਹਤ ਵੀ ਖਰਾਬ ਹੁੰਦੀ ਹੈ ਬਿਮਾਰੀਆਂ ਆਉਂਦੀਆਂ ਬਿਮਾਰੀਆਂ ਦੇ ਫਿਰ ਦਵਾਈਆਂ ਚਾਹੀਆਂ ਉਹਨਾਂ ਤੇ ਪੈਸੇ ਬਹੁਤ ਲੱਗਦੇ ਆ. And then your health also deteriorates, and then you've got to
seek medical help, and that's everything becomes very expensive. ਇਹਦਾ ਫਿਰ ਜਨਰੇਸ਼ਨ ਜਿਹੜੇ ਬੱਚੇ ਉਹਨਾਂ ਤੇ ਵੀ ਪ੍ਰਭਾਵ ਗਲਤ ਪੈਂਦਾ. Also, young people take upon those impressions, so they're spoiled as well. ਜਦੋਂ ਅਸੀਂ ਗਲਤੀ ਕਰਦੇ ਹਾਂ ਅਸੀਂ ਉਹਨਾਂ ਨੂੰ ਨੇਕੀ ਦਾ ਉਪਦੇਸ਼ ਦੇ ਨਹੀਂ ਸਕਦੇ. When we are doing wrong things ourselves, we can't give them good advice. ਜੇ ਉਹਨਾਂ ਨੂੰ ਕਹਾਂਗੇ ਉਹ ਨਹੀਂ ਕਹਿਣਾ ਤੂੰ ਆਪ ਗਲਤੀ ਕਰਦਾ ਮੈਨੂੰ ਕਿਉਂ ਉਪਦੇਸ਼ ਦੇਣਾ. And if you try to tell them, they'll say, oh, you're doing all these things, but so why can't we do it? ਤੇ ਜਿਹੜੇ ਅਸੀਂ ਆਪਣਾ ਸੁਧਾਰ ਕੇ ਉਪਦੇਸ਼ ਦਿਆਂਗੇ ਸਾਡਾ ਅਸਰ ਵੀ ਪਊਗਾ. And if we live by example, they will be impressed more by that. ਬਾਕੀ ਹੁਣ ਇਹਨਾਂ ਨੂੰ ਪੁੱਛੋ ਵੀ ਕੀ ਚਾਹੁੰਦੇ ਆ. He said, now, do you have any questions? Well, in our work we do healing, and through that healing we tell people and we explain that we are all one, because we all share the same cells, and what we do to our friend or our brother we do to us. And we find that people who, when they are disconnected from God, that's when they start to have things go wrong in their life. So we teach them to reconnect with God. Now, what we find, we go to Cyprus and we go to Athens in Greece, and that is easier to connect. But here in the UK, not within your community, but the hearts are very closed. The heart is very closed. Yes. So we open the hearts in the people that we can, but obviously we need to. We want to get the word out of God. We want to make people realise that we're not going to ever have peace through war. It's got to be from love of the heart and love for each other. And it just seems fairly difficult to get it out in the UK. It is very in Greece and in other places, they're open to it. But here, we're doing it and we're getting there. And we were with a group of ladies last night, and they've said since they've started coming and meditating and connecting, their life, because they work in schools, their life is much calmer now. And they've only been coming, they've been 6 times. It's just how do we in the UK get people's hearts to open up and to be caring, and because it's not going to work any other way. Okay, I'll have to translate that. A lot of that. We have the same thing. I know we have this problem in Greece. ਇਹ ਵੀ ਲੋਕਾਂ ਦੀ ਸੇਵਾ ਇਦਾਂ ਕਰਦੇ ਪਏ ਉਹਨਾਂ ਦੀ ਸਿਹਤ ਠੀਕ ਹੋਵੇ ਹੈ ਨਾ. ਪਰ ਇਹ ਜਿੱਦਾਂ ਇਹ ਮੋਲਟਾ ਜਾਂ ਗ੍ਰੀਸ ਦੇ ਵਿੱਚ ਵੀ ਜਾਂਦੇ ਹੈ ਨਾ, ਤੇ ਇਹ ਕਹਿੰਦੀ ਇੰਗਲੈਂਡ ਦੇ ਵਿੱਚ ਜਿਹੜੇ ਲੋਕ ਆ ਇਹਨਾਂ ਦੇ ਦਿਲ ਬਹੁਤ ਪਾਉਂਦੇ ਆ. ਇਹ ਦਿਲ ਕਿੱਦਾਂ ਖੋਲ੍ਹੇ ਜਾ ਸਕਦੇ ਜਾਣੀ ਕਿ ਉਹਦੇ ਲਈ ਇੱਕ ਤਾਂ ਸਭ ਤੋਂ ਪਹਿਲਾਂ ਆਹਾਰ ਸ਼ੁੱਧ ਬਣਾਓ ਲੋਕਾਂ ਦਾ. ਭੋਜਨ ਜਿਹੜਾ ਭੋਜਨ ਸਹੀ ਖਾਣ. ਦੂਸਰੇ ਕਿਉਂਕਿ ਸਾਡੇ ਅੰਦਰ ਇੱਕ ਅੱਗ ਆ, ਉਹਨੂੰ ਅਸੀਂ ਜਠਰ ਅਗਨੀ ਕਹਿੰਦੇ ਆ. ਇਹ ਦੱਸ ਇਹਨਾਂ ਨੂੰ. He's basically saying if you want to open up people's heart, the starting point is really changing their diet. ਜਿਹੜਾ ਅਸੀਂ ਜਿਹੜੇ ਭੋਜਨ ਖਾਂਦੇ ਆ ਉਹਦੇ ਉੱਤੇ ਜਾ ਕੇ ਜਦੋਂ ਉਹ ਸੜਦਾ ਆ ਤੇ ਉਹ ਤੋਂ ਜਿਹੜੀ ਸਟੀਮ ਪੈਦਾ ਹੁੰਦੀ ਉਹਦਾ ਨਾਂ ਸਵਾਸ ਆ. ਹਾਂਜੀ, what we eat has a major impact on us. Yes, we do help. We do tell people about. ਜਿਵੇਂ ਹੁਣ ਅੱਗ ਤੇ ਆਪਾਂ ਮਾਸ ਰੱਖੀਏ ਤੇ ਬਦਬੂ ਆਏਗੀ, ਜੇ ਬਟਰ ਰੱਖੀਏ ਤੇ ਸੁਗੰਧੀ ਆਏਗੀ. He said, if you put meat on fire, you'll get kind of a stench. But if you put butter in it, it'll be kind of a different kind of smell, ਇਸ ਤਰ੍ਹਾਂ ਜਿਹੜੇ ਅਸੀਂ ਗੰਦੀਆਂ ਚੀਜ਼ਾਂ ਖਾਂਦੇ ਆ ਤੇ ਸਾਡੇ ਅੰਦਰ ਜਿਹੜਾ ਸਾਡਾ ਬਰੀਥ ਉਹ ਗੰਦਾ ਪੈਦਾ ਹੁੰਦਾ. He's saying basically, you've got a similar fire within you, and whatever you eat, it has effect, and that's the smell it creates in you. ਉਹ ਜਿਹੜੇ ਪਸ਼ੂ ਖਾਂਦੇ ਸਾਡੀਆਂ ਪਸ਼ੂ ਬਿਰਤੀਆਂ ਬਣਦੀਆਂ. He said, when we eat meat, he's basically saying, we take on animal qualities. ਫਿਰ ਉਹ ਜਿਹੜੇ ਉਹਨਾਂ ਦਾ ਖੂਨ ਆ ਉਹ ਸਾਡੇ ਨਾਲ ਰਲ ਨਹੀਂ ਸਕਦਾ. ਬੰਦੇ ਦਾ ਖੂਨ ਨਾ ਰਲੇ ਤੇ ਉੱਥੇ ਦੇਖ ਲਓ ਕਈ ਕੁਛ ਹੋ ਜਾਂਦਾ. ਜੇ ਇਹ ਡਾਲੇ ਦਾ ਖੂਨ ਦਿਆਂਗੇ ਉਹ ਬੰਦੇ ਦੀ ਬਿਮਾਰੀ ਲੱਗ ਜਾਏਗੀ. ਹੁਣ ਪਸ਼ੂਆਂ ਨੂੰ ਪਤਾ ਨਹੀਂ ਕੀ ਬਿਮਾਰੀ ਉਹ ਬੋਲਦੇ ਹੈ ਨਹੀਂ,
ਉਹਨਾਂ ਨੂੰ ਖਾਓਗੇ ਉਹਨਾਂ ਦੇ ਰੋਗ ਸਾਡੇ ਅੰਦਰ ਲੱਗਣਗੇ। Yeah, and we don't know what sort of diseases animals have. Then we're not meant to eat them. So we don't know what we eat. ਜਿਹੜੀ ਖੁਰਾਕ ਹੈ ਸਾਨੂੰ ਉਹ ਪੂਰੀ ਜਿਹੜੀ ਮਨ ਨੂੰ ਸ਼ਾਂਤ ਕਰਨ ਵਾਲੀ ਸ਼ੁੱਧ ਖੁਰਾਕ ਖਾਣੀ ਚਾਹੀਦੀ ਆ। We should start with eating actually. ਜਿਹੜੀ ਜ਼ਿਆਦਾ ਨੈਚੁਰਲ ਆ। Foods that are natural. ਕਿਉਂਕਿ ਜਿਸ ਤਰ੍ਹਾਂ ਦਾ ਅਸੀਂ ਅੰਨ ਖਾਣੇ ਉਹ ਅੰਨ ਤੋਂ ਸਾਡਾ ਮਨ ਬਣਦਾ। Our minds or our bodies, become what we eat actually. ਜਿਹੋ ਜਿਹਾ ਪਾਣੀ ਪੀਨੇ ਉਹੋ ਜਿਹਾ ਸਾਡੀ ਬੋਲਬਾਣੀ ਹੋ ਜਾਂਦੀ ਆ। And what sort of drink we drink, that's affects on our speech. ਤੇ ਜਿਹੜਾ ਸਾਡਾ ਮਨ ਆ ਉਹ ਸਾਡੇ ਸਵਾਸਾਂ ਨਾਲ ਹੀ ਚੱਲਦਾ। Our mind actually functions from the breath, and it's affected by what we eat. ਜੇ ਗੰਦਾ ਖਾਵਾਂਗੇ ਤੇ ਮਨ ਵੀ ਗੰਦਾ ਹੋਏਗਾ। And if we eat, something that's dirty, then our minds will become dirty as well. ਇਸ ਤਰ੍ਹਾਂ ਫਿਰ ਸਾਡਾ ਜਿਹੜਾ ਦੂਸਰੇ ਨੰਬਰ ਤੇ ਸਾਡਾ ਵਿਹਾਰ ਹੈ ਲੋਕਾਂ ਨਾਲ ਮਿਲ ਵਰਤਣ ਆ ਇਹ ਵੀ ਸਹੀ ਹੋਣਾ ਚਾਹੀਦਾ। And also, how we relate to other people, we should strive to be kind of, relate with everyone in a good way. ਤੇ ਤੀਜਾ ਜਿਹੜਾ ਸਾਡਾ ਚਾਲ ਚੱਲਣ ਆ ਹਾਂਜੀ ਉਹ ਵੀ ਬਿਲਕੁਲ ਪਵਿੱਤਰ ਹੋਣਾ ਚਾਹੀਦਾ। And also, how we conduct in our life, it should be pure as it can be. ਕਿ ਇਸਤਰੀ ਆਪਣੇ ਪਤੀ ਦੀ ਵਫਾਦਾਰ ਹੋਵੇ ਪਤੀ ਆਪਣੀ ਇਸਤਰੀ ਦਾ ਵਫਾਦਾਰ ਹੋਵੇ। ਹਾਂਜੀ। Husband and wife, they should be loyal to each other. ਕਿਉਂ ਜਿਵੇਂ ਗੱਡੀ ਆ ਦੋਨੋਂ ਪਹੀਏ ਪੈਰਲਲ ਚੱਲਣਗੇ ਤੇ ਸਹੀ ਚੱਲੇਗੀ। A car travels better when the wheels are parallel to each other. ਡਿਵੋਰਸ ਹੋਣ ਦੇ ਕਾਰਨ ਇਹੀ ਹੈ ਕਿ ਸਾਡਾ ਦੋਹੀਂ ਪਾਸੇ ਸੰਤੁਲਨ ਖਰਾਬ ਹੋ ਗਿਆ। When we hear the sound of a horn, it means something's going wrong somewhere. ਕਿ ਸਾਡਾ ਜਿਹੜਾ ਦੇਖਣਾ ਉਹ ਵੀ ਸ਼ੁੱਧ ਚਾਹੀਦਾ। What we see, should also be kind of, good. ਜਿਹੜੇ ਅਸੀਂ ਗੰਦੀਆਂ ਫਿਲਮਾਂ ਦੇਖਦੇ ਹਾਂ ਉਹਦਾ ਪ੍ਰਭਾਵ ਸਾਡੇ ਮਨ ਦੇ ਉੱਤੇ ਪੈਂਦਾ। When we see, dirty films, that has an effect on us. ਤੇ ਕੰਨਾਂ ਨਾਲ ਜਿਹੜੇ ਗਲਤ ਸੁਣਦੇ ਉਹਦਾ ਪ੍ਰਭਾਵ ਵੀ ਪੈਂਦਾ। And when we hear something that's not right, that also affects us. ਤੇ ਬੋਲਣ ਦਾ ਵੀ ਗਲਤ ਬੋਲਾਂਗੇ ਉਹਦਾ ਪ੍ਰਭਾਵ ਵੀ ਪੈਂਦਾ। And if we speak something wrong, that has an effect on us as well. ਪੈਰਾਂ ਨਾਲ ਵੀ ਮਾੜੇ ਪਾਸੇ ਚੱਲ ਕੇ ਜਾਂਦੇ ਉਹਦਾ ਪ੍ਰਭਾਵ ਵੀ ਗਲਤ ਹੈ। And if we travel wrong ways on our feet, that's not good either. ਤੇ ਹੱਥਾਂ ਨਾਲ ਵੀ ਚੋਰੀ ਕਰਦੇ ਉਹਦਾ ਪ੍ਰਭਾਵ ਵੀ ਗਲਤ ਹੈ। And if we steal something with our own hands, that's not good for us either. ਜਿਹੜੇ ਮਨ ਨਾਲ ਦੂਏ ਪ੍ਰਤੀ ਅਸੀਂ ਮਾੜੀ ਸੋਚਦੇ ਹਾਂ ਉਹ ਵੀ ਸਾਡੇ ਹਾਰਟ ਦੇ ਉੱਤੇ ਪ੍ਰਭਾਵ ਪੈਂਦਾ। To think anything bad, that also has an effect on us. ਤੇ ਜਿਹੜੀ ਸਾਡੀ ਬੁੱਧੀ ਵਿਜ਼ਡਮ ਆ ਉਹਦੇ ਤੇ ਵੀ ਗਲਤ ਪ੍ਰਭਾਵ ਪੈਂਦਾ। Our intellect or wisdom, that is also affected. ਤੇ ਜਿਹੜੀ ਇਸ ਜਿਵੇਂ ਹੁਣ ਇੰਟਰਨੈਟਾਂ 'ਚ ਅੱਜ ਕੱਲ੍ਹ ਬਹੁਤ ਗਲਤ ਚੀਜ਼ਾਂ ਪਾਈ ਜਾਂਦੇ ਆ ਜਿਹੜੇ ਬੱਚੇ ਉਹਨਾਂ ਦੇ ਦਿਮਾਗ ਕੱਚੇ ਦੁੱਧ ਵਰਗੇ ਆ ਤੇ ਉਹਨਾਂ ਦੇ ਮਨ ਤੇ ਐਸਾ ਪ੍ਰਭਾਵ ਪੈਂਦਾ ਉਹ ਡਿਪਰੈਸ਼ਨ ਵਿੱਚ ਜਾ ਰਹੇ ਆ। And he said, the internet, it's got kind of a lot of bad things in it, and people are influenced by it, and even children are getting depressed. ਉਹ ਕਨਫਿਊਜ਼ਨ ਹੋ ਜਾਂਦੇ ਵੀ ਇਹ ਸਹੀ ਹੈ ਕਿ ਇਹ ਸਹੀ ਹੈ। And they're in confusion. They don't know what is right and what is wrong. ਉਹਨਾਂ ਦੀ ਬੁੱਧੀ ਦੇ ਉੱਤੇ ਸਿੱਧਾ ਅਟੈਕ ਹੋ ਰਿਹਾ। Their intelligence is being attacked. ਭਾਵੇਂ ਜਾਣੀ ਵਿਗਿਆਨ ਨੇ ਸਾਇੰਸ ਨੇ ਚੀਜ਼ ਤੇ ਵਧੀਆ ਬਣਾਈ ਸੀ ਹਾਂਜੀ ਅਸੀਂ ਇਹਦਾ ਦੁਰਉਪਯੋਗ ਜ਼ਿਆਦਾ ਕਰ ਰਹੇ ਹਾਂ। Science, in its own right, did create a good thing, but we are abusing it. ਹੁਣ ਜਿਸ ਤਰ੍ਹਾਂ ਸੂਰਜ ਦੀ ਲਾਟ ਉਹ ਸਾਰਿਆਂ ਲਈ ਇੱਕ ਸਾਰ ਆ। ਜੇ ਸੂਰਜ ਦੀ ਲਾਈਟ ਆਪਾਂ ਚੋਰੀ ਜਾਰੀ ਬਦਮਾਸ਼ੀ ਕਰਦੇ ਹਾਂ ਸੂਰਜ ਤੇ ਨਹੀਂ ਕਹਿੰਦਾ ਉਹ ਕਰਨ ਵਾਲੇ ਤੇ ਆ। ਪ੍ਰਕਾਸ਼ ਲੈ ਕੇ ਆਪਾਂ ਨੂੰ ਨੇਕੀ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਸਾਇੰਸ ਨੇ ਜੇ ਪਰਉਪਕਾਰ ਦੀਆਂ ਚੀਜ਼ਾਂ ਬਣਾਈਆਂ ਉਹਨਾਂ ਨੂੰ ਨੇਕੀ ਲਾਭ ਲਈ ਵਰਤਣ ਜਾਂ ਗਲਤ ਦੁਰਉਪਯੋਗ ਨਹੀਂ ਹੋਣਾ ਚਾਹੀਦਾ। If science has created these things, we should use them in a good manner. ਉਹਦੇ ਲਈ ਜਿਹੜੀ ਰਾਜ ਸੱਤਾ ਉਹਨੂੰ ਧਿਆਨ ਦੇਣਾ ਚਾਹੀਦਾ ਕਿ ਇੰਟਰਨੈਟਾਂ ਉੱਤੇ ਉਹ ਗੱਲ ਨਾ ਲਿਆਂਦੀ ਜਾਏ ਜਿਹੜੀ ਪਬਲਿਕ ਦੇ ਜੀਵਨ ਨੂੰ ਵਿਗਾੜ ਰਹੀ ਹੈ। He's basically saying, the rulers, they should actually have some sort of rule. Anything that's kind of, dangerous on the net shouldn't be allowed. ਤੇ ਜਿੰਨਾ ਲਿਟਰੇਚਰ ਛਪ ਰਿਹਾ ਉਹਦੇ 'ਚ ਵੀ ਹਾਂਜੀ ਸ੍ਰਿਸ਼ਟੀ ਦੇ ਭਲੇ ਦਾ ਹੋਣਾ ਚਾਹੀਦਾ ਤੇ ਈਰਖਾ ਨਿੰਦਿਆ ਬਾਦ ਵਿਵਾਦ ਨਹੀਂ ਹੋਣਾ ਚਾਹੀਦਾ।
And the literature that's printed, it should be actually for the benefit of man. ਕਿਉਂ ਇਹ ਕੰਮ ਰਾਜ ਸੱਤਾ ਕਰ ਸਕਦੀ ਹੈ। And actually, the governments can instigate all this. ਤੇ ਜਿਹੜਾ ਨਸ਼ਿਆਂ ਤੇ ਕੰਟਰੋਲ ਆ ਉਹ ਵੀ ਰਾਜ ਸੱਤਾ ਨੂੰ ਕਰਨਾ ਪਏਗਾ। Even alcohol and this and that, basically only the government can instigate controls on ਤੇ the. ਜਿਹੜੇ ਧਾਰਮਿਕ ਬੰਦੇ ਆ ਉਹ ਲੋਕਾਂ ਨੂੰ ਇੰਨਾ ਸ਼ਿਕਸ਼ਿਤ ਬਣਾਉਣ ਤਾਂ ਜੋ ਮਾੜੇ ਪਾਸੇ ਜਾ ਨਾ ਸਕਣ। The spiritual people, the religious people, they should actually help people to live a good life, so they are not distracted to bad ways. ਕਿਉਂ ਸ੍ਰਿਸ਼ਟੀ ਦੇ ਉੱਤੇ ਨਾ ਇੱਕ ਤਾਂ ਵਿਹਾਰਕ ਬੰਦੇ ਆ, ਉਹ ਵਿਹਾਰ ਸ਼ੁੱਧ ਕਰਨਗੇ, ਸ਼ੁੱਧ ਵਿਹਾਰ ਦਾ ਉਪਦੇਸ਼ ਦੇਣ, ਜਿਹੜੀ ਦੁਨੀਆ ਦਾ ਵਿਹਾਰ ਕਰਨ, ਦੁਨੀਆ ਦੇ ਵਰਤਣਾ ਆ, ਉਹਨਾਂ ਦਾ ਜਿਹੜੇ ਸੋਸ਼ਲ ਵਰਕਰ ਆ ਉਹ ਵੀ ਸਮਾਜ ਦੀ ਸੇਵਾ ਲੱਗਣ ਤੇ ਲੋਕਾਂ ਨੂੰ ਲਾਉਣ। He's basically saying, the social structure or social workers and things like that, they should, they help mankind, as can, something like that. ਇਸੇ ਤਰ੍ਹਾਂ ਜਿਹੜੇ ਰਾਜਨੀਤਿਕ ਬੰਦੇ ਜਾਂ ਧਾਰਮਿਕ ਬੰਦੇ ਉਹ ਵੀ ਆਪੋ ਆਪਣੀ ਡਿਊਟੀ ਸਹੀ ਕਰਨ। Even, politicians, they should do the right thing. They should, practice. ਜਿਹੜੇ ਵਿਦਵਾਨ ਬੁੱਧੀਜੀਵੀ ਸਕਾਲਰ ਬੰਦੇ ਆ ਉਹਨਾਂ ਨੂੰ ਵੀ ਜੇ ਉਹ ਟੀਵੀ ਤੇ ਆਉਂਦੇ ਆ ਜਾਂ ਇੰਟਰਨੈਟ ਤੇ ਆ ਉੱਥੇ ਉਹਨਾਂ ਨੂੰ ਲੋਕਾਂ ਨੂੰ ਅਮਨ ਸ਼ਾਂਤੀ ਦਾ ਉਪਦੇਸ਼ ਦੇਣਾ ਚਾਹੀਦਾ, ਪਰਉਪਕਾਰ ਦਾ, ਭਲੇ ਦਾ ਉਪਦੇਸ਼ ਦੇਣਾ ਚਾਹੀਦਾ। Spiritual people, religious people, even on the internet, they should actually give discourses on peace and enhance the world. ਜਿਹੜੇ ਸਕਾਲਰ ਲੋਕ, ਵਿਦਵਾਨ ਲੋਕ, ਬੁੱਧੀਜੀਵੀ ਉਹਨਾਂ ਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ। And the scholarly, the well-educated, they should actually propagate peace in the world. ਉਹਨਾਂ ਦੇ ਜਿਹੜਾ ਮਤਲਬ ਲੈਕਚਰ ਆ ਉਹਨਾਂ 'ਚ ਵੀ ਸਾਰੇ ਸੰਸਾਰ ਦੇ ਭਲੇ ਦਾ ਉਪਦੇਸ਼ ਚਾਹੀਦਾ। ਜਿਹੜੀ ਉਹਨਾਂ ਦੀ ਲੇਖਣੀ ਆ ਐਸੀ ਨਾ ਹੋਵੇ ਕਿ ਉਹਨਾਂ ਦੀ ਜਿਹੜੀ ਕਲਮ ਆ ਉਹ ਤਲਵਾਰ ਬਣ ਕੇ ਲੋਕਾਂ ਨੂੰ ਮਾਰਨਾ ਸ਼ੁਰੂ ਕਰਦਾ ਹੈ। When they write, they shouldn't write in such a way that it becomes a sword, because it's well known the pen is mightier than the sword. ਕਿਉਂਕਿ ਤਲਵਾਰ ਨਾਲੋਂ ਕਲਮ ਦੇ ਜ਼ਖਮ ਬਹੁਤ ਭੈੜੇ ਆ। Power of the pen is quite immense, actually. So, they need to be mindful what they write. ਇਸੇ ਤਰ੍ਹਾਂ ਜਿੱਥੇ ਵੀ ਮਤਲਬ ਕਿਸੇ ਨੂੰ ਡਿਊਟੀ ਮਿਲੀ ਆ ਉਹ ਆਪਣੀ ਡਿਊਟੀ ਦੇ ਉੱਤੇ ਸਹੀ ਕੰਮ ਕਰੇ ਤੇ ਆਪੇ ਸ਼ਾਂਤੀ ਆ। Whatever God in His will has given you a duty or life purpose, one should do that, and then naturally there will be peace. ਕਿਉਂਕਿ ਇਹ ਜਿਹੜਾ ਸੰਸਾਰ ਆ ਇਹ ਰੱਬ ਦਾ ਇੱਕ ਘਰ ਆ। This whole world is actually God's house. ਕੁਝ ਸਮੇਂ ਲਈ ਸਾਨੂੰ ਇਹ ਜ਼ਿੰਦਗੀ ਮਿਲੀ ਆ। And we have been given a life for a few years. ਸਾਨੂੰ ਇਹ ਵੀ ਪਤਾ ਵੀ ਅਸੀਂ ਇਹ ਦੁਨੀਆ ਛੱਡ ਜਾਣੀ ਆ। And we also know one day we are going to leave this world. ਫਿਰ ਚਾਰ ਤੇਰ ਦੀ ਜ਼ਿੰਦਗੀ ਵਾਸਤੇ ਆਪਣੇ ਲਈ ਤੇ ਦੂਏ ਲਈ ਕਲੇਸ਼ ਕਿਉਂ ਖੜਾ ਕਰੀਏ? Because this temporal world, why should we create problems for each other? ਤੇ ਜਦੋਂ ਅਸੀਂ ਪਰਮਾਤਮਾ ਦੇ ਕੋਲ ਜਾਵਾਂਗੇ ਗਲਤ ਕੰਮ ਕਰਕੇ ਉਹਨੂੰ ਕੀ ਮੂੰਹ ਦਿਖਾਵਾਂਗੇ? If we do so many wrong things, and when we reach the house of God, what face will we show Him? ਅਸੀਂ ਇੰਨਾ ਸ਼ੁੱਧ ਜੀਵਨ ਲੈ ਕੇ ਆਈਏ, ਪਰਮਾਤਮਾ ਸਾਨੂੰ ਬਲੈਸ ਦੇਵੇ। We should do something good in the world that when we reach God, He actually blesses us. Thank you. Wonderful stuff. I think we've given too much of our power away to politicians who abuse that power, because most people you talk to, certainly in the UK, and it must be true just about everywhere, don't trust politicians. ਕਹਿੰਦੇ ਕਿ ਲੋਕਾਂ ਨੂੰ ਜਿਹੜੇ ਪੋਲੀਟੀਸ਼ੀਅਨ ਹੈ ਇਹਨਾਂ ਦੇ ਵਿੱਚ ਅੱਜ ਕੱਲ੍ਹ ਯਕੀਨ ਹੈ ਨਹੀਂਗਾ ਤੇ ਉਹ ਕਿ ਗਲਤ ਕੰਮ ਕਰੀ ਜਾਂਦੇ ਜਿੱਦਾਂ ਉਹ ਫਿਰ ਇਹ ਹੈ ਨਾ ਕਿ ਮੈਂ ਅੱਗੇ ਦੱਸ ਚੁੱਕਾ ਕਿ ਧਰਮ ਦੀਆਂ ਇੱਕ ਤਾਂ ਬ੍ਰਾਹਮਣ ਵਿਦਵਾਨ ਰਾਜਧਾਨੀ ਆ, ਦੂਜੀ ਤੀਰਥ ਆ ਧਰਮ ਸਥਾਨ ਆ। ਧਰਮ ਸਥਾਨਾਂ ਤੇ ਵੀ ਨੇਕੀ ਦਾ ਉਪਦੇਸ਼ ਹੈ ਸਹੀ ਬਹੁਤ ਘੱਟ ਆ। ਉੱਥੇ ਵੀ ਉਹ ਇੱਕ ਦੂਏ ਪ੍ਰਤੀ ਘਿਰਣਾ ਦਾ ਉਪਦੇਸ਼ ਦੇ ਰਹੇ ਆ, ਏਕਤਾ ਦਾ ਨਹੀਂ ਦੇ ਰਹੇ। ਤੇ ਤੀਸਰੇ ਨੰਬਰ ਤੇ ਆਪਣੇ ਰਾਜੇ ਲੋਕ ਆ। ਹਾਂਜੀ ਰਾਜੇ ਲੋਕ ਜਿਹੜੇ ਉਹਨਾਂ ਦੀ ਪੋਲੀਟੀਸ਼ਨ ਦੇ ਵਿੱਚ ਵੀ
ਇਹ ਦੋਸ਼ ਆ ਚੁੱਕੇ ਆ ਕਿਉਂਕਿ ਉਹ ਭਜਨ ਨਹੀਂ ਕਰਦੇ, ਬਾਣੀ ਨਹੀਂ ਪੜ੍ਹਦੇ। ਜੇ ਤਾਂ ਪਰਮੇਸ਼ਰ ਦਾ ਓਟ ਆਸਰਾ ਲੈ ਕੇ ਤੁਰਨ ਵੀ ਇਹ ਪਰਜਾ ਪਰਮੇਸ਼ਰ ਦੀ ਸ੍ਰਿਸ਼ਟੀ ਆ, ਸਾਨੂੰ ਇਹ ਸੇਵਾ ਦਾ ਮੌਕਾ ਮਿਲਿਆ, ਅਸੀਂ ਕੋਈ ਐਸਾ ਕੰਮ ਨਾ ਕਰੀਏ ਜਿਹਦੇ ਨਾਲ ਸੰਸਾਰ ਵੀ ਦੁਖੀ ਹੋਵੇ ਤੇ ਸਾਡਾ ਅਗਲਾ ਲੋਕ ਤੇ ਪਰਲੋਕ ਖਰਾਬ ਹੋਵੇ। He's saying basically politicians, when they do their actions, they haven't got God in their minds. Absolutely not. And Not at all. he's basically saying, even so-called spiritual people, they squabble over things. Even at that moment, even they haven't got God in their minds. So people are being corrupted, I guess, Well, we have been told. ਤੇ ਜਿਹੜੇ ਸੇਂਟ ਆ ਹੁਣ ਪੈਦਾ ਬਹੁਤ ਘੱਟ ਹੋ ਰਹੇ ਆ। And he said, less and less saints are being born. ਕਿਉਂਕਿ ਸੇਂਟ ਜਿਹੜਾ ਉਹ ਗ੍ਰਸਤੀਆਂ ਨੂੰ ਜੰਮਣਾ, ਜਦੋਂ ਗ੍ਰਸਤੀਆਂ ਨੇ ਆਪਣੇ ਜੀਵਨ ਵਿਗਾੜ ਲਿਆ ਤੇ ਹੁਣ ਸੰਤ ਕਿੱਥੋਂ ਜੰਮਣ? Because a saint has to be born in a family, and because families are so corrupt, they don't take birth. That's what he said. ਆਕਾਸ਼ ਤੋਂ ਤਾਂ ਉਤਰਨਾ ਨਹੀਂ। And he can't just suddenly descend from the skies. He has to take birth. ਜੇ ਮਾਤਾ ਪਿਤਾ ਸੇਂਟ ਹੋਣਗੇ ਉਹਨਾਂ ਦੇ ਬੱਚੇ ਸੇਂਟ ਹੋਣਗੇ। If the parents have saintly qualities, they'll give birth to saintly children. ਤੇ ਜੇ ਉਹਨਾਂ ਗ੍ਰਸਤੀਆਂ ਦਾ ਆਪਣਾ ਜੀਵਨ ਬੁਰਾ ਆ ਤੇ ਸੰਤ ਤਾਂ ਪੈਦਾ ਨਹੀਂ ਹੋਣਾ, ਸੰਤ ਨਹੀਂ ਪੈਦਾ ਹੋਊਗਾ, ਉਪਦੇਸ਼ ਕੌਣ ਦੇਊਗਾ? And if saints are not born, who will give spiritual discourses? Who will put people back on the straight and narrow then? ਕਿ ਹੁਣ ਇੱਥੇ ਰੋਡਾਂ ਦੇ ਨਾ ਪੁਰਾਣੇ ਸੰਤਾਂ ਦੇ ਰੱਖੇ, ਨਵੇਂ ਸੰਤ ਦਾ ਕੋਈ ਨਾਂ ਹੈ ਨਹੀਂ। He said, there's old saints, we never hear of any new saints coming on the front, ਕਿਉਂਕਿ ਜਿਹੜਾ ਸੰਤ ਆ ਉਸ ਨੇ ਸ੍ਰਿਸ਼ਟੀ ਨੂੰ ਨੇਕੀ ਦਾ ਉਪਦੇਸ਼ ਦੇਣਾ। Saint, his job is to give a spiritual discourse that's uplifting. ਜਿਹੜਾ ਸੇਂਟ ਆ ਉਹਦਾ ਧਰਮ ਤਾਂ ਇਹ ਹੀ ਆ ਕਿ ਆਪ ਸ਼ਾਂਤ ਹੋਣਾ, ਦੂਜਿਆਂ ਨੂੰ ਸ਼ਾਂਤ ਕਰਨਾ। Saint's job is to be at peace with himself and give peace to others. ਕਿਉਂਕਿ ਸੰਤ ਦਾ ਆਖਰੀ ਅਰਥ ਇਹ ਆ ਜਿਸ ਨੇ ਆਪਣੇ ਆਪ ਨੂੰ ਸ਼ਾਂਤ ਕਰ ਲਿਆ। The word Sant, it means somebody who has attained to peace. ਤੇ ਜੇ ਉਹਨੇ ਆਪਣੇ ਆਤਮਾ ਨੂੰ ਸ਼ਾਂਤ ਕੀਤਾ, ਦੂਏ ਨੂੰ ਸ਼ਾਂਤੀ ਦਾ ਉਪਦੇਸ਼ ਦਊਗਾ। If he has attained to peace, only then he can actually give peace to others. ਕਿ ਉਹ ਕਿਸੇ ਦੀ ਮਤਲਬ ਰਜਿਸਟਰੀ ਤਾਂ ਹੈ ਨਹੀਂ, ਚਾਹੇ ਤੁਸੀਂ ਸੰਤ ਬਣ ਜਾਓ, ਮੈਂ ਬਣ ਜਾਓ, ਤੁਸੀਂ ਬਣ ਜਾਓ, ਕੋਈ ਵੀ ਬਣ ਜਾਏ। He said, anybody can become a saint, ਕਿ ਉਹ ਗ੍ਰਸਤੀ ਵੀ ਹੋ ਸਕਦਾ, ਜੇ ਨਹੀਂ ਵਿਆਹ ਕਰਾਇਆ ਉਹ ਵੀ ਹੋ ਸਕਦਾ। He said anybody can become a saint, whether they're married or not married. It's all about putting work in on yourself, basically. Good qualities. ਕਿ ਆਪਣੇ ਆਪ ਨੂੰ ਸ਼ਾਂਤ ਕਰਨ ਲਈ ਸਾਨੂੰ ਇਕਾਂਤ ਵਿੱਚ ਬਹਿ ਕੇ ਸਿਮਰਨ ਕਰਨਾ ਪੈਣਾ। He said, to attain to peace, we may be surrounded by, unpeaceful, situation, but we have to attain peace in that, that's the situation, ਜੇ ਅਸੀਂ ਗੱਲਾਂ ਬਾਤਾਂ ਨਾਲ ਉਪਦੇਸ਼ ਦਿਆਂਗੇ ਫਿਰ ਪ੍ਰਭਾਵ ਨਹੀਂ ਪੈਣਾ, ਜੇ ਕਮਾਈ ਕਰਕੇ ਕਰਾਂਗੇ ਸਾਡਾ ਅਸਰ ਹੋਊਗਾ। If we have attained something and then we share it, it's got some merit. If we just talk, without any attainment, then it won't impress people, or touch them. ਜੇ ਹੁਣ ਆਪਣੇ ਕੋਲ 10 ਘੰਟੇ ਬਚਦੇ ਆ, 10 ਘੰਟਿਆਂ ਚੋਂ ਘੱਟੋ ਘੱਟ 2.5 ਘੰਟੇ 4-5 ਘੰਟੇ ਸਿਮਰਨ ਕਰਾਂਗੇ ਹੈ, ਫਿਰ ਜਿਹਨੂੰ ਕਿਉਂਕਿ ਸਾਡੇ ਅੰਦਰ ਬਹੁਤ ਵੱਡੀ ਸ਼ਕਤੀ ਸੋਲ ਰਹਿ ਰਹੀ, ਉਹੀ ਪਰਮਾਤਮਾ ਹੈ ਜਿਹੜਾ ਸਾਰੇ ਵਿਸ਼ਵ ਨੂੰ ਚਲਾ ਰਿਹਾ। ਜਿਹੜੇ ਅਸੀਂ ਆਪਣੇ ਸਰੀਰ ਤੋਂ ਉੱਠ ਕੇ, ਇੰਦਰੀਆਂ ਤੋਂ ਉੱਠ ਕੇ, ਮਨ ਬੁੱਧੀ ਤੋਂ ਉੱਠ ਕੇ ਆਤਮਾ ਨਾਲ ਅਟੈਚਮੈਂਟ 'ਚ ਜੋੜਾਂਗੇ, ਸਾਨੂੰ ਇੱਕ ਬਹੁਤ ਵੱਡੀ ਪਾਵਰ ਮਿਲੇਗੀ। ਫਿਰ ਤੁਸੀਂ ਆਪਣੇ ਆਪ ਨੂੰ ਭਾਵੇਂ ਸਾਰੇ ਸੰਸਾਰ ਨੂੰ ਹੀਲਿੰਗ ਕਰੀ ਚਲੋ। He said, we have to spend 2.5 hours in our practice, and then we'll connect with our soul. And once we are connected with our soul, we are connected with kind of unlimited power, and we can heal as much as we like. ਕਿਉਂਕਿ ਉਸ ਸ਼ਕਤੀ ਦੁਆਰਾ ਸਾਰਾ ਚੱਲ ਰਿਹਾ, ਸੂਰਜ ਆ, ਚੰਦਰਮਾ, ਸਿਤਾਰੇ, ਨਦੀਆਂ, ਨਾਲੇ, ਸਮੁੰਦਰ, ਦਰਿਆ, 84 ਲੱਖ ਜਿੰਨੀ ਜੂਨ ਆ ਉਸ ਪਰਮਾਤਮਾ ਨੇ ਪੈਦਾ ਕੀਤੀ, ਉਹਦੀ ਸ਼ਕਤੀ ਨੇ ਚੱਲ ਰਹੀ ਹੈ। The stars, the moon, the rivers, the oceans, the power behind all that is actually God's power. ਹੁਣ ਸਾਡਾ ਸਰੀਰ ਆ, ਇਹ ਵੀ ਉਹਦੀ ਸੱਤਾ ਨੇ, ਜਦੋਂ ਉਹ ਸੱਤਾ ਖਿੱਚ ਲੈਂਦਾ ਫਿਰ ਮੁਰਦਾ ਹੋ ਜਾਂਦਾ। Even this body, the power behind it is God, and He can actually withdraw it, at His will.
ਸਾਨੂੰ ਸ਼ਕਤੀ ਸਾਰਿਆਂ ਨੂੰ ਇੱਕੋ ਜਿਹੀ ਦਿੱਤੀ ਆ, ਅਸੀਂ ਇਹਦਾ ਸਹੀ ਪ੍ਰਯੋਗ ਨਹੀਂ ਕਰਦੇ। He has given the same power to everybody, but we are not using it correctly. ਜੇ ਅਸੀਂ ਇਹਦਾ ਸਹੀ ਪ੍ਰਯੋਗ ਕਰੀਏ, ਇਹ ਵੀ ਬਿਮਾਰ ਨਹੀਂ ਹੋਏਗਾ, ਜਿਹੜਾ ਇਹਦੇ ਕੋਲ ਆਊਗਾ ਉਹ ਵੀ ਤੰਦਰੁਸਤ ਹੋ ਜਾਏਗਾ। And if we use it correctly, this body will not have any afflictions. ਧੰਨ ਗੁਰੂ ਨਾਨਕ ਦੇਵ ਜੀ ਦਾ ਜੀਵਨ ਪੜ੍ਹੋ, ਈਸਾ ਜੀ ਦਾ ਪੜ੍ਹੋ, ਉਹ ਕਿਸ ਤਰ੍ਹਾਂ ਰਾਜੀ ਕਰਦੇ ਸੀ। If you read the life of Guru Nanak and Jesus Christ, you will see, how they healed people. ਕਿਉਂਕਿ ਉਹਨਾਂ ਦੀ ਆਤਮਾ ਉਹਨਾਂ ਦੇ ਸਿੱਧ ਸੀ। They had realized this soul power. ਉਹ ਸੋਲ ਦੀ ਪਾਵਰ ਨਾਲ ਕੰਮ ਕਰਦੇ ਸੀ, ਅਸੀਂ ਸਰੀਰਕ ਪਾਵਰ ਨਾਲ ਜਾਂ ਆਪਣੀ ਬੁੱਧੀ ਦੇ ਬਲ ਨਾਲ ਕੰਮ ਕਰਦੇ ਹਾਂ। They worked with the soul power. We work with our intellect, our body. So that's the difference. ਜੇ ਸਾਡੀ ਸੋਚ ਗਲਤ ਆ, ਸਾਡੀ ਸਰੀਰਕ ਸ਼ਕਤੀ ਵੀ ਗਲਤ ਪਾਸੇ ਜਾਂਦੀ ਹੈ, ਮਾਨਸਿਕ ਸ਼ਕਤੀ, ਬੁੱਧੀ ਦੀ ਸ਼ਕਤੀ ਵੀ ਗਲਤ ਜਾਂਦੀ ਹੈ। If our thinking is wrong, then our energies start going the wrong way. ਤੇ ਜੇ ਸਾਡੀ ਸੋਚ ਸਹੀ ਹੋ ਜਾਏ, ਫਿਰ ਗਲਤ ਕੰਮ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੋਣਾ। And if our thinking is clear, then there's no question of us doing anything wrong. ਹਾਂ, ਇਹਦੇ ਲਈ ਪਹਿਲੇ ਟੀਚਰ ਮਾਤਾ ਪਿਤਾ ਆ, ਉਹਨਾਂ ਨੂੰ ਬੱਚਿਆਂ ਨੂੰ ਸਹੀ ਸੋਚ ਪੈਦਾ ਕਰਨੀ ਚਾਹੀਦੀ ਹੈ। The first teachers of the children are the mother and father, so they should instill these qualities in them. ਦੂਸਰੇ ਨੰਬਰ ਤੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਹੈਗੇ ਆ ਟੀਚਰ, ਪ੍ਰੋਫੈਸਰ। And then you have teachers in your schools, and it's their responsibility. ਟੀਚਰਾਂ ਨੇ ਦੁਨਿਆਵੀ ਤੌਰ ਤੇ ਉਹਨਾਂ ਨੂੰ ਸਰਟੀਫਿਕੇਟ ਜਾਂ ਡਿਗਰੀਆਂ, ਡਿਪਲੋਮੇ ਦਿੱਤੇ ਆ, ਪਰ ਉਹਨਾਂ ਨੇ ਉਹਨਾਂ ਦੇ ਅੰਦਰ ਪ੍ਰੇਮ, ਸ਼ਰਧਾ, ਭਗਤੀ, ਸੇਵਾ ਵਾਲਾ ਭਾਵ ਨਹੀਂ ਭਰਿਆ। They have given, education, worldly education, but they haven't taught how to relate with people, how to serve, humanity, so that's gone amiss. ਤੀਸਰੇ ਨੰਬਰ ਤੇ ਸਾਧੂ ਸੰਤ ਸੀਗੇ, ਜਿਨ੍ਹਾਂ ਨੇ ਉਪਦੇਸ਼ ਦੇਣਾ ਸੀ। Then it's the duty of the saints and the holy people to, give good advice. ਤੇ ਆਪਣਾ ਮਨ ਵੀ ਸ਼ੁੱਧ ਕਰੋ, ਆਪਣੇ ਸਾਰੇ ਕਰਮ ਸ਼ੁੱਧ ਕਰੋ, ਭਜਨ ਕਰੋ, ਉਹਨਾਂ ਨੇ ਉਪਦੇਸ਼ ਦੇਣਾ ਸੀ। They have to teach how to kind of, create clarity in your mind and in your life. ਬਾਕੀ ਜਿਹੜੇ ਰਾਜੇ ਲੋਕ ਸੀ, ਉਹਨਾਂ ਨੂੰ ਪਰਜਾ ਨੂੰ ਆਪਣੇ ਪੁੱਤਰ ਸਮਝ ਕੇ ਇਹਨਾਂ ਦੀ ਰੱਖਿਆ ਪਾਲਣਾ ਕਰਨੀ ਚਾਹੀਦੀ ਹੈ। The rulers, they should treat you as their family, really, but it's not happening. ਜੇ ਆਪਾਂ ਸਾਰੇ ਆਪੋ ਆਪਣੀਆਂ ਡਿਊਟੀਆਂ ਤੇ ਖੜ ਜਾਈਏ, ਫਿਰ ਦਾ ਸੰਸਾਰ ਇੱਕ ਪਰਿਵਾਰ ਆ, ਫਿਰ ਕਿਸੇ ਦਾ ਕੋਈ ਝਗੜਾ ਹੈ ਹੀ ਨਹੀਂ। And if everybody did their duty, as naturally meant to be, then there wouldn't be any problem in the world. ਹੁਣ ਉਹਦੇ 'ਚ ਕਹਿ ਆਪਾਂ ਸਾਰਾ ਤਾਂ ਨਹੀਂ ਕਰ ਸਕਦੇ, ਜਿੰਨਾ ਅਸੀਂ ਕਰ ਸਕਦੇ ਉਨਾ ਜ਼ਰੂਰ ਕਰੀਏ। We cannot do all of it ourselves, so we must do as much as we can. Who could disagree? What's changed in my lifetime is the influence of the media, the television. When I was a kid, wasn't interested in it. You could take it or leave it. But these days, a lot of kids are glued to it, influenced by it, brainwashed by it. So a lot of all the teachings and the sage advice, the good advice, is lost because people are the television. Television has become God for a lot of people. ਇਹ ਕਹਿੰਦਾ ਅੱਜ ਕੱਲ੍ਹ ਮੀਡੀਆ ਦਾ ਬਹੁਤ ਜ਼ੋਰ ਆ, ਉਹ ਲੋਕਾਂ ਨੂੰ ਬਹੁਤ ਗਲਤ ਪਾਸੇ ਖਿੱਚ ਰਿਹਾ ਹੈ। ਯਾਨੀ ਕਿ ਅੱਜ ਕੱਲ੍ਹ ਨਿਆਣੇ ਟੈਲੀਵਿਜ਼ਨ ਨਾਲ ਚਿੰਬੜੇ ਹੋ ਗਏ। ਯਾਨੀ ਕਿ ਇਹਦੇ ਤੇ ਕੰਟਰੋਲ ਹੁਣ ਇਹ ਸਰਕਾਰ ਕਰ ਸਕਦੀ ਆ, ਇਹ ਡਿਊਟੀ ਜਿਹੜੀ ਹੈ ਰਾਜ ਸੱਤਾ ਦੀ ਆ। He is basically saying, the government or God, should control that. ਹੁਣ ਧਰਮ ਨਾਲੋਂ ਇਹ ਨਹੀਂ, ਹਰ ਧਰਮ ਹੁਣ ਦੇਖੋ, ਮਲਕਾ ਵਿਕਟੋਰੀਆ ਵੇਲੇ ਹਰ ਬੰਦੇ ਨੂੰ ਐਤਵਾਰ ਗਿਰਜੇ ਜਾਣਾ ਪੈਂਦਾ ਸੀ, ਅੱਜ ਗਿਰਜੇ ਬੰਦ ਹੋ ਰਹੇ ਆ। He's saying when Queen Victoria used to rule England, they still had some sense of spirituality on Sundays. So, but that's all gone. ਫਿਰ ਪੁਰਾਣੇ ਤੁਸੀਂ ਚਿੱਤਰ ਕੱਢ ਕੇ ਦੇਖੋ, ਉਹਨਾਂ ਦਾ ਜਿਹੜਾ ਡਰੈਸ ਆ ਉਹ ਵੀ ਕਿੰਨੀ ਪਰਦੇ ਵਾਲੀ ਆ। He said, if you look at old photos, they dressed in certain kind of modesty. ਹੁਣ ਜਿਹੜੀ ਗਲਤ ਡਰੈਸ ਆ ਉਹ ਬੱਚਿਆਂ ਦੇ ਮਨਾਂ ਤੇ ਗਲਤ ਅਸਰ ਪਾਉਂਦੀ, ਜਿਹਦੇ ਨਾਲ ਉਹ ਆਪਣੇ ਕਰੈਕਟਰ ਤੋਂ ਥੱਲੇ ਡਿੱਗ ਰਹੇ ਆ।
You said, the way people dress these days, it's kind of, attracting people the wrong way. I think a lot of these corrupting influences that we're talking about, whether way people dress, is deliberate. I think there is a group of people who do control the media, and they're doing it for all the reasons that serves their agenda. Which is usually greed. Exactly. So it's not as if we're trying to resist a force that is just because people have let things go. To me, it's deliberate. ਇਹ ਕਹਿੰਦਾ ਜਾਣੀ ਕਿ ਇਹਨੂੰ ਇੱਦਾਂ ਮਹਿਸੂਸ ਹੁੰਦਾ ਵੀ ਜਾਣੀ ਕਿ ਮੀਡੀਆ ਦੇ ਪਿੱਛੇ ਕੋਈ ਸ਼ਕਤੀ ਆ, ਕੋਈ ਬੰਦੇ ਆ, ਜਾਂ ਕੋਈ ਹਨਾ ਉਹ ਸਾਰਾ ਕੰਟਰੋਲ ਕਰਦੇ ਆ। ਗਵਰਨਮੈਂਟਾਂ ਦੇ ਵਿੱਚ ਵੀ ਨਹੀਂ ਕਈ ਚੀਜ਼ਾਂ ਹੱਥ ਇਸ ਵੇਲੇ ਨਹੀਂ। ਜਿਹੜਾ ਮੀਡੀਆ ਜਾਂ ਚੈਨਲ ਆ, ਸਰਕਾਰ ਦੀ ਮਨਜ਼ੂਰੀ ਬਿਨਾਂ ਤਾਂ ਕੋਈ ਚੱਲ ਨਹੀਂ ਰਿਹਾ। ਨਹੀਂ, ਇਸ ਵੇਲੇ ਇੱਥੇ ਕਈ ਲੋਕ ਨਾ ਬਲੀਵ ਕਰਦੇ ਵੀ ਸਰਕਾਰ ਦੇ ਪਿੱਛੇ ਇੱਕ ਹੋਰ ਲੋਕ ਆ ਨਾ, ਉਹ ਸਰਕਾਰ ਨੂੰ ਵੀ ਕੰਟਰੋਲ ਕਰੀ ਜਾਂਦੇ ਆ। ਉਹ ਫਿਰ ਇਹ ਦੇਖਣਾ ਚਾਹੀਦਾ ਨਾ ਕਿ ਕਿਹੜੇ ਬੰਦੇ ਆ ਜਿਹੜੇ ਦੇਸ਼ ਦੀ ਸਾਰੀ ਸਭਿਅਤਾ ਦਾ ਨੁਕਸਾਨ ਕਰ ਰਹੇ ਆ। He said, it should be looked into who are these people behind the media who are actually harming all this. ਹੁਣ ਕੁਝ ਦੇਸ਼ਾਂ 'ਚ ਦੇਖੋ ਇਸ ਤਰ੍ਹਾਂ ਦਾ ਵਾਤਾਵਰਨ ਆ, ਉੱਥੇ ਬੱਚਿਆਂ ਨੂੰ ਵਿੱਦਿਆ ਨਹੀਂ ਪੜ੍ਹਨ ਦਿੱਤੀ ਜਾਂਦੀ, ਸਕੂਲ ਢਾਏ ਜਾ ਰਹੇ ਆ, ਹਾਂਜੀ, ਦੂਏ ਧਰਮ ਵਾਲਿਆਂ ਨੂੰ, ਦੂਈ ਜਾਤੀ ਨੂੰ ਉੱਥੇ ਰਹਿਣ ਨਹੀਂ ਦਿੱਤਾ ਜਾ ਰਿਹਾ। ਉਹ ਉੱਥੇ ਦੀਆਂ ਸਰਕਾਰਾਂ ਦੀ ਕਮਜ਼ੋਰੀ ਆ। And he said, there are, countries, maybe in Africa or the Middle East, where people are not being allowed to practice certain religions, and it should be all looked into. ਉਵੇਂ ਸਾਰੇ ਧਰਮ ਇਹ ਕਹਿੰਦੇ ਰੱਬ ਇੱਕ ਆ, ਸਾਰਿਆਂ 'ਚ ਰੱਬ ਆ। ਜੇ ਸਾਰਿਆਂ 'ਚ ਰੱਬ ਆ ਤੇ ਮਨੁੱਖ ਦਾ ਫਿਰ ਬੈਰੀ ਕਿਉਂ ਬਣਿਆ ਹੋਇਆ? You said, most, if not all religions agree on one thing, that God is one. But if that becomes a genuine realization, there wouldn't be any trouble. ਉਹਦਾ ਕਾਰਨ ਇਹ ਆ ਕਿ ਉਹਨਾਂ ਮਨੁੱਖਾਂ ਨੂੰ ਗਲਤ ਸਿੱਖਿਆ ਮਿਲ ਰਹੀ ਹੈ। It just shows that, they are getting kind of wrong teachings from somewhere. ਉਹਦੇ ਲਈ ਉੱਥੇ ਦੀ ਜਿਹੜੀ ਸਰਕਾਰ ਹੈ ਉਹ ਜ਼ਿੰਮੇਵਾਰ ਆ, ਉੱਥੇ ਦੇ ਧਾਰਮਿਕ ਬੰਦੇ ਜ਼ਿੰਮੇਵਾਰ ਆ। And so therefore he's saying, people in power are responsible in that part where that's happening. Can I make a point here? Papa ji, ਇੱਥੇ ਸਾਡੇ ਹੁਣ ਆਪਣੇ 25 ਸਕੂਲ ਜਿਹੜੇ ਬਰਮਿੰਘਮ ਦੇ ਏਰੀਆ ਦੇ ਵਿੱਚ ਆ ਨਾ, ਉਹ ਮੁਸਲਮਾਨਾਂ ਦੇ ਏਰੀਆ ਦੇ ਵਿੱਚ ਆ। ਮੁਸਲਮਾਨਾਂ ਨੇ ਉਹਨਾਂ ਦੇ ਸਕੂਲਾਂ ਦੇ ਵਿੱਚ ਇਹ ਕੀਤਾ ਵੀ ਤੁਸੀਂ ਸਾਡੇ ਨਿਆਣਿਆਂ ਨੂੰ ਆਹ ਚੀਜ਼ ਪੜ੍ਹਾ ਸਕਦੇ ਆ, ਆਹ ਨਹੀਂ ਪੜ੍ਹਾ ਸਕਦੇ। ਤੇ ਹੁਣ ਉਹ 25 ਸਕੂਲਾਂ ਦਾ ਬਾਰੇ ਗੌਰਮੈਂਟ ਨੂੰ ਜਿੱਦਾਂ ਲੋਕਲ ਗੌਰਮੈਂਟ ਨੂੰ ਪਤਾ ਲੱਗਾ ਹੈ, ਹੁਣ ਉਹ ਇਨਕੁਆਇਰੀ ਕਰ ਰਹੇ ਆ। ਯਾਨੀ ਕਿ ਇਹ ਸਾਰਾ ਕੁਝ ਇੱਥੇ ਹੋ ਰਿਹਾ ਆ ਹੁਣ ਬਰਮਿੰਘਮ ਦੇ ਵਿੱਚ। ਜਿਵੇਂ ਟੀਚਰ ਆ, ਹਾਂਜੀ, ਉਹ ਵੀ ਏਕਤਾ ਵਾਲਾ ਬੰਦਾ ਚਾਹੀਦਾ। ਹਾਂਜੀ, ਹੁਣ ਜਿਵੇਂ ਡਾਕਟਰ ਆ, ਉਹ ਵੀ ਏਕਤਾ। ਜੇ ਹੁਣ ਡਾਕਟਰ ਕਹੇ ਇਹ ਫਲਾਨੀ ਕਾਸਟ ਦਾ, ਫਲਾਨੇ ਧਰਮ ਦਾ ਮੈਂ ਇਹਦਾ ਇਲਾਜ ਨਹੀਂ ਕਰਨਾ, ਉਹ ਫਿਰ ਡਾਕਟਰ ਥੋੜੀ, ਉਹ ਕਸਾਈ ਆ। ਹਾਂਜੀ, ਇਸੇ ਤਰ੍ਹਾਂ ਜਿਹੜਾ ਟੀਚਰ ਆ ਉਹ ਤਾਂ ਵਿਦਿਆ ਦਾਤਾ ਆ। ਵਿਦਿਆ ਦਾਤੇ ਨੂੰ ਤੇ ਏਕਤਾ ਨਾਲ ਵਿਦਿਆ ਦੇਣੀ ਚਾਹੀਦੀ ਹੈ। 25 ਸਕੂਲ ਹੁਣ ਆਏ ਆ ਪਿਛਲੇ ਹਫ਼ਤੇ ਹੀ ਨਾ, ਸਾਡੇ ਇੱਥੇ ਨਿਊਜ਼ ਦੇ ਵਿੱਚ ਆਏ ਆ, ਤੇ ਹੁਣ ਉਹਨਾਂ ਨੇ ਹੋਰ ਬੋਡੀ ਜਿੱਦਾਂ ਲਏ ਆ ਤੇ ਉਹਦੇ ਬਾਰੇ ਇਨਕੁਆਇਰੀ ਕਰ ਰਹੇ ਆ। ਪਰ ਜਾਣੀ ਕਿ ਦੇਖੋ, ਸਾਡੇ ਮੈਂ ਬਰਮਿੰਘਮ ਸਿਟੀ ਕਾਉਂਸਲ ਦੇ ਕੰਮ ਕਰਦੀ ਹਾਂ, ਤੇ ਉੱਥੇ ਉਹਨਾਂ ਨੇ ਜਿਹੜੇ ਆਪਣੇ ਮੁਸਲਮਾਨ ਲੋਕ ਆ ਨਾ, ਐਤਕੀ ਪਿਛਲੇ ਸਾਲ ਕ੍ਰਿਸਮਸ ਨੂੰ ਉਹਨਾਂ ਨੇ ਕ੍ਰਿਸਮਸ ਦੇ ਬੈਨਰ ਲਾਉਂਦੇ ਆ ਨਾ ਆਪਣੀ ਖੁਸ਼ੀ ਲਈ, ਤੇ ਬੇ ਕ੍ਰਿਸਮਸ ਆ ਬਾਹਰ ਤੇ ਡੈਕੋਰੇਸ਼ਨ ਕਰਦੇ ਆ, ਉਹਨਾਂ ਨੇ ਹੈਪੀ ਕ੍ਰਿਸਮਸ ਮੁਸਲਮਾਨਾਂ ਨੇ ਲਿਖਣ ਨਹੀਂ ਦਿੱਤੀ। ਰਾਈਟ, ਕਹਿੰਦੇ ਕਿ ਤੁਸੀਂ ਫਿਰ ਸਾਡੇ ਨਾਲ, ਇੱਥੇ ਮੈਜੋਰਿਟੀ ਆ ਮੁਸਲਮਾਨਾਂ ਦੀ ਇੱਧਰਲੇ ਪਾਸੇ, ਤੁਸੀਂ ਇੱਧਰ ਲਿਖ ਨਹੀਂ ਸਕਦੇ ਗੋਰਿਆਂ ਨੂੰ। ਇਹ ਵੀ ਵਿੱਚ ਦੇਖੋ ਉਹਨਾਂ ਦਾ ਮੁਲਕ ਹੈ, ਇਹ ਗੱਲਾਂ ਹੁਣ ਇੱਥੇ ਹੋ ਰਹੀਆਂ ਆਪਣੇ ਸਾਹਮਣੇ। ਨਹੀਂ, ਜਿਹੜਾ ਮਤਸਬਵਾਦ ਹੈ ਨਾ, ਧਾਰਮਿਕ ਹਾਂਜੀ ਜਾਂ ਸਮਾਜਿਕ ਆ ਜਾਂ ਜਾਤੀਵਾਦ ਆ, ਇਹ ਚੀਜ਼ਾਂ ਨੁਕਸਾਨ ਕਰ ਰਹੀਆਂ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਉਪਦੇਸ਼ ਦਿੱਤਾ ਵੀ ਏਕ ਪਿਤਾ ਏਕ ਸੇਹਮ ਬਾਰਕ, ਤੂੰ ਮੇਰਾ ਗੁਰਹਾਈ ਅੱਬਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ। ਇਹਦੇ ਬਾਰੇ ਮੱਖਣ ਦੱਸ ਨਾ। ਅੱਛਾ, ਹੁਣ ਤੁਸੀਂ ਉਹਨਾਂ ਨੂੰ ਦੱਸ ਲਓ, ਮੈਂ ਤੁਹਾਨੂੰ ਦੱਸਦੀ ਜਾਣੀ ਕਿ ਇਹ ਸਭ ਕੁਝ ਹੁਣ ਹੋ ਰਿਹਾ ਫਿਰ ਗੌਰਮੈਂਟਾਂ ਦੇ ਫਾਲਟ ਹੈ, ਗੌਰਮੈਂਟ ਕਮਜ਼ੋਰੀ ਆ ਨਾ, ਫਿਰ ਜਿਹੜਾ ਕੁਝ ਮਤਲਬ ਉਹਨਾਂ ਦਾ ਮੁਲਕ ਹੋਵੇ, ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਤੁਸੀਂ ਆਪਣੀ ਕ੍ਰਿਸਮਸ ਨਹੀਂ ਮਨਾ ਸਕਦੇ ਇਸ ਸਕੂਲ ਦੇ ਵਿੱਚ। What's going on in the local council here? Some people object certain things being written. No Muslim. ਵਿਅਕਤੀਗਤ ਨਾ ਕਰੋ, ਸਹੀ ਹਾਂਜੀ ਸਹੀ ਹੈ।
ਸਹੀ not some people ਜਿਹੜੀ ਤੁਸੀਂ ਸਿੱਧੀ ਗੱਲ ਕਰੋ ਜਿਹੜੀ ਹੋਈ ਆ ਜਿਵੇਂ ਤਾਂ ਚੱਲ ਰਹੀ ਆ it's going, it's a local squabble, you know, what to like, you know, and what can't. ਉਹਦੇ 'ਚ ਇਹ ਵੀ ਜਿੰਨੇ ਵੀ ਧਰਮ ਵਾਲੇ ਬੰਦੇ ਆ ਹਾਂਜੀ ਉਹਨਾਂ ਸਾਰਿਆਂ ਨੂੰ ਜੇ ਸਾਰਿਆਂ ਦੀ ਕਹਿੰਦੇ ਇੱਕ ਰੱਬ ਆ ਤੇ ਫਿਰ ਉਹਨਾਂ ਨੂੰ ਸਾਰੀ ਮਨੁੱਖ ਮਾਤਰ ਨੂੰ ਏਕਤਾ ਦਾ ਉਪਦੇਸ਼ ਦੇਣਾ ਚਾਹੀਦਾ ਫਿਰਕਾ ਪ੍ਰਸਤੀ ਦਾ ਹਾਂਜੀ ਇੱਕ ਦੇ ਪੱਖਵਾਦ ਦਾ ਆਤਵਾਦ ਦਾ ਉਪਦੇਸ਼ ਨਹੀਂ ਦੇਣਾ ਚਾਹੀਦਾ you know, he's basically saying, you know, any kind of teachings about terrorism shouldn't be allowed. ਦੇਖੋ ਜਿਹੜੇ ਸੂਰਜ ਆ ਉਹ ਸਾਰਿਆਂ ਨੂੰ ਪ੍ਰਕਾਸ਼ ਇੱਕੋ ਜਿਹਾ ਦੇ ਰਿਹਾ ਚੰਦਰਮਾ ਇੱਕੋ ਜਿਹਾ ਪ੍ਰਕਾਸ਼ ਦੇ ਰਿਹਾ ਕਿਸੇ ਨਾਲ ਦਵੈਸ਼ ਕਰਦਾ ਤੇ ਹਵਾ ਜਿਹੜੀ ਉਹ ਸਾਰਿਆਂ ਨੂੰ ਸਵਾਸ ਇੱਕੋ ਜਿਹਾ ਦੇ ਰਹੀ ਹੈ ਪਾਣੀ ਸਭ ਦੀ ਪਿਆਸ ਇੱਕੋ ਜਿਹੀ ਬੁਝਾ ਰਿਹਾ ਪ੍ਰਕਿਰਤੀ ਦੀ ਹਰ ਚੀਜ਼ ਜਿਹੜੀ ਆ ਉਹ ਏਕਤਾ ਦਾ ਉਪਦੇਸ਼ ਦਿੰਦੀ ਆ ਹਾਂਜੀ ਤੇ ਗ੍ਰੰਥ ਏਕਤਾ ਦਾ ਉਪਦੇਸ਼ ਦਿੰਦੇ ਸੰਤ ਏਕਤਾ ਦਿੰਦੇ ਆ ਫਿਰ ਇਹ ਜਿਹੜੇ ਲੋਕ ਇਸ ਤਰ੍ਹਾਂ ਉਪਦੇਸ਼ ਦਿੰਦੇ ਪਾੜਾ ਪਾਉਂਦੇ ਆ ਇਹ ਪਰਜਾ ਦੇ ਵਿੱਚ ਯਾਨੀ ਖਲਲ ਪਾ ਰਹੇ ਆ ਨੁਕਸਾਨ ਕਰ ਰਹੇ ਆ He's saying, you know, like the sun, when it gives light, it doesn't just shine light on the good people or the bad people, it just gives. And then the moonlight, the starlight, you know, it just gives. And ਇਸ ਤਰ੍ਹਾਂ ਹਵਾ ਸਾਰਿਆਂ ਨੂੰ ਸਵਾਸ ਇੱਕੋ ਜਿਹਾ ਦੇ ਰਹੀ ਹੈ and you know, air, you know, it just generally gives to everybody. ਪਾਣੀ ਸਭ ਦੀ ਪਿਆਸ ਬੁਝਾ ਰਿਹਾ And water is quenching people's ਅੱਗ ਸਾਰਿਆਂ ਦਾ ਭੋਜਨ ਤਿਆਰ ਕਰ ਰਹੀ ਹੈ ਅੱਗ ਸਾਰਿਆਂ ਦਾ ਭੋਜਨ ਤਿਆਰ ਕਰ ਰਹੀ ਹੈ and fire is preparing people's food, you know, without for who. ਤੇ ਜਿਹੜਾ ਫੂਡ ਖਾਂਦੇ ਆ ਉਹ ਸਾਰਿਆਂ ਦੀ ਭੁੱਖ ਮਿਟਾਉਂਦਾ ਚਾਹੇ ਵਿਰੋਧੀ ਖਾਵੇ ਕੋਈ ਪ੍ਰੇਮ ਵਾਲਾ ਖਾਵੇ ਕੋਈ ਖਾਵੇ And the food in a quantumity sort of way, you know, satisfies everybody's hunger. ਰੱਬ ਨੇ ਤੇ ਏਕਤਾ ਪੈਦਾ ਕੀਤੀ ਹੈ So God has actually created this oneness, you know. ਸਾਡੇ ਸਾਰੇ ਸਰੀਰਾਂ ਨੂੰ ਪੰਜ ਤੱਤ ਵੀ ਇੱਕੋ ਜਿਹੇ ਲੱਗੇ ਆ And we are made of the same elements. ਤੇ ਆਤਮਾ ਵੀ ਇੱਕੋ ਹੀ ਰੱਖੀ ਹੋਈ ਹੈ And the soul is of the same. ਤੇ ਅੱਖਾਂ ਸਾਰਿਆਂ ਦਾ ਦੇਖਣ ਦਾ ਹੀ ਕੰਮ ਕਰਦੀਆਂ And the eyes, you know, gives you vision. ਕੰਨ ਸੁਣਨ ਦਾ ਕੰਮ ਕਰਦੇ ਆ And the ears, you know, do their work in making us hear. ਜ਼ੁਬਾਨ ਬੋਲਣ ਦਾ ਕੰਮ ਕਰਦੀ ਹੈ And speech, we are, you know, given to speak. ਨਾਸਾਂ ਸੁੰਘਣ ਦਾ ਕਰਦੀ ਹੈ And the nose is doing its job in sniffing, in kind of, you know, ਹੱਥ smelling. ਫੜਨ ਦਾ ਕਰਦੇ ਪੈਰ ਤੋੜਨ ਦਾ ਕਰਦੇ ਆ And hands are to hold things and feet to walk. ਮਨ ਸਾਰਿਆਂ ਦਾ ਹੀ ਫੁਰਨਾ ਕਰਦਾ ਚਾਹੇ ਮਾੜਾ ਕਰੇ ਚੰਗਾ ਕਰੇ ਕਰਦਾ ਤਾਂ ਫੁਰਨਾ ਹੀ ਆ ਸੰਕਲਪ ਕਰਨਾ ਕੀ ਕਹਿੰਦੇ ਪਾਪਾ ਜੀ ਮਨ ਦਾ ਜਿਹੜਾ ਫੁਰਨੇ ਕਰਨੇ wrong thoughts in you. ਚੰਗਾ ਸੋਚਣਾ ਜਾਂ ਬੁਰਾ ਸੋਚਣਾ ਬੁੱਧੀ ਜਿਹੜੀ ਉਹ ਹਰੇਕ ਦੀ ਕੋਈ ਨਾ ਕੁਝ ਗ੍ਰਹਿਣ ਕਰਦੀ ਹੈ ਮਾੜਾ ਕਰੇ ਚੰਗਾ ਕਰੇ ਬੁੱਧੀ ਆਪਣਾ ਕੰਮ ਕਰਦੀ ਆ ਉਹ ਹੁਣ ਸਾਡੇ ਤੇ ਅਸੀਂ ਗਲਤ ਸੋਚਣਾ ਗਲਤ ਗ੍ਰਹਿਣ ਕਰਨਾ ਇਹ ਸਾਡੇ ਆਪਣੇ ਤੇ ਆ ਪਰ ਰੱਬ ਤੇ ਨਹੀਂ ਕਹਿੰਦਾ ਰੱਬ ਨੇ ਤੇ ਸ਼ਕਤੀ ਸਾਰਿਆਂ ਨੂੰ ਇੱਕੋ ਜਿਹੀ ਦਿੱਤੀ ਆ ਪਰ ਅਸੀਂ ਉਹਦਾ ਦੁਰਉਪਯੋਗ ਕਰ ਰਹੇ ਹਾਂ ਹੁਣ ਆ ਬਿਜਲੀ ਆ ਇਹਦੇ 'ਚ ਬਹਿ ਕੇ ਜੂਆ ਖੇਲੀ ਚਲੋ ਸ਼ਰਾਬ ਪੀ ਚਲੋ ਇਹ ਥੋੜੀ ਕਹਿਣਾ ਚਾਹੇ ਇੱਥੇ ਬਹਿ ਕੇ ਨਾਮ ਜਪੋ ਚਾਹੇ ਚੰਗੇ ਕੰਮ ਕਰੋ ਚਾਹੇ ਗ੍ਰੰਥ ਪੜੋ You said, you know, this light, you know, underneath it, you know, your choice what you want to do. Do you want to gamble or do you want to do good work? And, you know, God is not the instigator of that. ਹੁਣ ਸਾਡੇ ਅੰਦਰ ਆਤਮਾ ਹੈਗੀ ਉਹ ਸਾਨੂੰ ਪ੍ਰਕਾਸ਼ ਦੇ ਰਹੀ ਹੈ ਅਸੀਂ ਪ੍ਰਕਾਸ਼ ਦਾ ਆਸਰਾ ਲੈ ਕੇ ਗਲਤ ਕੰਮ ਕਰਦੇ ਹਾਂ ਸਹੀ ਨਹੀਂ ਕਰਦੇ We have light of the soul within ourselves and we've got to take advantage of it and do good things. Something to that effect. ਤੇ ਜੇ ਸਹੀ ਕੰਮ ਕਰੀਏ ਫਿਰ ਕਲੇਸ਼ ਹੈ ਹੀ ਕੋਈ ਨਹੀਂ And if we do the right things, then we haven't got any afflictions. ਹੁਣ ਇਸ ਵੇਲੇ ਦੁਖੀ ਸਾਰੇ ਆ ਸੁਖੀ ਵੀ ਹੋਣਾ ਚਾਹੁੰਦੇ ਆ ਪਰ ਆਪਾਂ ਪਾਪ ਕਰਮ ਤਿਆਗਦੇ ਨਹੀਂ ਨੇਕੀ ਵਾਲੇ ਕੰਮ ਕਰਦੇ ਨਹੀਂ ਸੁੱਖ ਮਿਲੇ ਕਿਵੇਂ People want happiness, but they are not prepared to let go of their wrong attachments. ਸੁੱਖ ਸਾਰੇ ਚਾਹੁੰਦੇ ਆ And everybody wants happiness and peace. ਮਿਲੇਗਾ ਤਾਂ ਹੀ ਜੇ ਸੁੱਖ ਵਾਲੇ ਕੰਮ ਕਰਾਂਗੇ And we will only get happiness if we do kind of, you know, happy things in our lives. ਜੇ ਕਿਸੇ ਨੂੰ ਦੁੱਖ ਦੇਣ ਵਾਲੇ ਕੰਮ ਕਰਾਂਗੇ ਫੇਰ ਸੁੱਖ ਭਾਲਾਂਗੇ ਕਿੱਥੋਂ ਮਿਲੂਗਾ And if we do things that
other people get pain from our actions, then how can we expect happiness in our lives? ਜਿਹੜੇ ਲੰਗੜੇ ਲੂਲੇ ਪਿੰਗਲੇ ਪਾਹਜ ਰੋਗੀ ਆ ਹਾਂਜੀ। ਉਹਨਾਂ ਦੀ ਸੇਵਾ ਕਰਨ ਸਾਨੂੰ ਕਿੰਨੀ ਸ਼ਾਂਤੀ ਮਿਲਦੀ ਹੈ। He said, the afflicted, the lame, when we actually heal them, we get so much actually, ਬੁੱਢੇ ਬਜ਼ੁਰਗ ਜਿਹੜੇ ਉਹਨਾਂ ਦੀ ਸੇਵਾ ਕਰਨ ਕਿੰਨੀ ਸ਼ਾਂਤੀ ਮਿਲਦੀ ਹੈ। And if we serve old people, we get such peace. ਪਸ਼ੂ ਪੰਛੀਆਂ ਤੇ ਦਇਆ ਕਰੀਏ ਮਨ ਨੂੰ ਕਿੰਨੀ ਸ਼ਾਂਤੀ ਮਿਲਦੀ ਹੈ। And if we have compassion toward the animals, we get peace. ਇਹ ਆਪਾਂ ਮਰਸਰੀ ਦਇਆ ਤਾਂ ਹੀ ਕਰਾਂਗੇ ਜੇ ਸਾਰਿਆਂ 'ਚ ਰੱਬ ਦੇਖਾਂਗੇ। We can only have this kind of a compassion if we see God in everybody. ਤੇ ਜਿਹੜੇ ਦੇਖਦਾ ਸਾਰਿਆਂ 'ਚ ਜਿਹੜੀ ਆਤਮਾ ਮੇਰੇ 'ਚ ਉਹਦੇ 'ਚ ਵੀ ਉਹੀ ਆ, ਇਹ ਆਪਾਂ ਕਿਸੇ ਦਾ ਬੁਰਾ ਕਰ ਹੀ ਨਹੀਂ ਸਕਦੇ। To see that everyone has the same soul as I have, seeing that way, we cannot think of ill towards anyone. ਆਤਮਾ ਦੇਖਣ ਵਾਸਤੇ ਸਾਨੂੰ ਫਿਰ ਪਰਮਾਤਮਾ ਦਾ ਭਜਨ ਕਰਨਾ ਪੈਣਾ। To see this soul, we have to do this meditation. ਉਹਦੇ ਲਈ ਘੱਟੋ ਘੱਟ ਸਵੇਰੇ 1.5 ਘੰਟਾ ਲਾਓ, ਘੰਟਾ ਸ਼ਾਮ ਨੂੰ 2.5 ਘੰਟੇ ਜ਼ਰੂਰ ਕਰੋ। And he is advocating 2.5 hours, 1.5 hours in the morning and 1 hour in the evening. 24 ਘੰਟਿਆਂ ਚੋਂ 2.5 ਘੰਟੇ ਜਿਹੜੇ ਆ ਉਹ 10ਵਾਂ ਹਿੱਸਾ ਜ਼ਰੂਰ ਇੱਧਰ ਲਾਉਣਾ ਚਾਹੀਦਾ। It's like a 10th out of 24 hours. One should dedicate that 10th to God. ਇਸ ਰੱਬ ਨੇ ਸਾਨੂੰ ਇਹ ਸਰੀਰ ਦਿੱਤਾ, ਸਵਾਸ ਦਿੱਤੇ, ਸਾਡੇ ਖਾਣ ਪੀਣ ਪਹਿਨਣ ਨੂੰ, ਸੂਰਜ ਦੀ ਲਾਈਟ ਮੁਫਤ ਦਿੱਤੀ, ਸਭ ਕੁਝ ਮੁਫਤ, ਸਵਾਸ ਸਾਨੂੰ ਮੁਫਤ ਮਿਲ ਰਿਹਾ। ਸਵਾਸ ਪੈਸੇ ਤਾਂ ਅਸੀਂ ਦਿੰਦੇ ਨਹੀਂ, ਜਿਹਨੇ ਇੰਨੀ ਕਿਰਪਾ ਕੀਤੀ ਹੈ ਤੇ ਉਹਦਾ ਅਸੀਂ 24 ਘੰਟੇ ਧੰਨਵਾਦ ਵੀ ਨਹੀਂ ਕਰਦੇ। God has given us this breath of life to us and so many things to us, and then we are not showing any kind of gratitude. So he's basically saying, be grateful, show. ਕਿ ਉਹਦੇ ਧੰਨਵਾਦ ਵਾਸਤੇ ਇਹ ਹੈ ਕਿ ਪ੍ਰੇਅਰ ਕਰਨੀ। For that, we can actually pray in gratitude. ਪ੍ਰੇਅਰ ਕਰਕੇ ਇਹ ਕਰਨਾ ਕਿ ਮਹਾਰਾਜ ਸਾਡੇ ਤੇ ਵੀ ਭਲਾ ਕਰੋ, ਸੰਸਾਰ ਦਾ ਵੀ ਭਲਾ ਕਰੋ। We should pray in such a way, like God bless us and the world. ਸਾਨੂੰ ਤੰਦਰੁਸਤੀ ਦਿਓ ਤਾਂ ਜੋ ਅਸੀਂ ਸਮਾਜ ਦੀ ਸੇਵਾ ਕਰ ਸਕੀਏ। Give us health so we can actually serve humanity. ਜੇ ਅਸੀਂ ਖੁਦ ਬਿਮਾਰ ਹੋਵਾਂਗੇ ਸੇਵਾ ਕੀ ਕਰਾਂਗੇ? ਸੋਏ ਸੇਵਾ ਕਰਾਵਾਂਗੇ ਕਿਸੇ ਤੋਂ। And if we are not well ourselves, how are we going to serve? Then we'll need serving. I think that answer. ਇਹ ਮੰਗਣਾ ਨਾ ਵੀ ਸਾਨੂੰ ਤੰਦਰੁਸਤੀ ਦਿਓ, ਹੈ ਜੇ ਤੰਦਰੁਸਤ ਹੋਵਾਂਗੇ ਸੇਵਾ ਕਰਾਂਗੇ। So we have to ask for good health. ਕੋਈ ਹੋਰ? Any other questions? Yes. Is it correct that in the world that we need so many saints that are resonating at a higher vibration, okay, to keep the world from really going further down? Does that make sense? ਇਹ ਕਿ ਇਸ ਵੇਲੇ ਜ਼ਰੂਰਤ ਹੈ ਜਾਨੀ ਕਿ ਜ਼ਿਆਦਾ ਸੰਤਾਂ ਦੀ ਤੇ ਫਿਰ ਉਹ ਐਨਰਜੀ ਤਾਂ ਰੱਖਣਗੇ ਜਾਣਗੇ ਇਸ ਜਗਤ ਤੇ ਜਾਣਗੇ। ਇਹਨਾਂ ਦੀ ਲੋੜ ਹਮੇਸ਼ਾ ਹੀ ਰਹੀ ਹੈ, ਹੁਣ ਵੀ ਅਗਾਂਹ ਵੀ ਰਹੂਗੀ। He said, their need will always be paramount. They will be needed on earth. The saints. They. Yes. ਪਹਿਲਾਂ ਤਾਂ ਕਿ ਤੁਸੀਂ ਐ ਤੁਹਾਨੂੰ ਦੋਹਾਂ ਨੂੰ ਸੇਂਟਾਂ 'ਚ ਸ਼ਾਮਲ ਕਰ ਲਈਏ। ਪੈਸੇ ਵੀ ਲੈਂਦੀ ਹੈ ਜਿਹੜਾ ਕੰਮ ਕਰਦੀ। ਇਹਨਾਂ ਨੂੰ ਕਹੋ ਇਹਨਾਂ ਨੂੰ ਸੇਂਟਾਂ 'ਚ ਸ਼ਾਮਲ ਕਰ ਲਈਏ। He wants to establish you two in kind of the saintly. We'd be very happy to do that. ਉਹਦੇ 'ਚ ਇਹ ਹੈ ਕਿ ਤੁਸੀਂ ਹੁਣ 2.5 ਘੰਟੇ ਗੋਡ ਦਾ ਸਿਮਰਨ ਕਰਿਆ ਕਰੋ। And he's basically advocating 2.5 dedicated to God's spiritual practice. Yes. ਉਹਦੇ ਲਈ ਤੁਸੀਂ ਇੱਕੋ ਅੱਖਰ ਰੱਖੋ, ਸਤਨਾਮ ਦਾ ਜਾਪ ਕਰਨਾ। He wants you to focus on this word which is called Sat-Nam. ਕਿਉਂਕਿ ਰੱਬ ਦਾ ਅਸਲੀ ਰੂਪ ਸੱਚ ਆ। Because he's saying the true form of God is actually truth. ਜੇ ਆਪਾਂ ਝੂਠ ਕਰਾਂਗੇ ਤੇ ਸਾਡੇ ਅੰਦਰ ਝੂਠ ਪੈਦਾ ਹੋਊਗਾ। And if we chant lies, then that's what we'll get. ਕਿਉਂਕਿ ਅੱਖਰ ਦਾ ਪ੍ਰਭਾਵ ਪੈਂਦਾ। He said the word, it has power,
upon our being. ਜੇ ਆਪਾਂ ਕਿਸੇ ਨੂੰ ਗਾਲੀ ਕੱਢਾਂਗੇ ਸਾਡਾ ਮਨ ਵੀ ਸੁਣਨ ਵਾਲੇ ਦਾ ਵੀ ਗਲਤ ਮਹਿਸੂਸ ਕਰੇਗਾ. If we swear at anybody, we'll be disturbed, and that person also will be disturbed. ਜੇ ਪਵਿੱਤਰ ਅੱਖਰ ਬੋਲਾਂਗੇ ਉਹ ਸਾਡੇ ਮਨ ਨੂੰ ਪਵਿੱਤਰ ਕਰੇਗਾ, ਸੁਣਨ ਵਾਲੇ ਨੂੰ ਪਵਿੱਤਰ ਕਰੇਗਾ. And if we utter a pure word, it'll help us and others as well. ਤੇ ਸਵੇਰੇ ਤੁਸੀਂ ਬਾਤ ਕਰੋ, ਬਾਤ ਕਰਕੇ ਘੱਟੋ ਘੱਟ 4 ਵਜੇ ਉੱਠੋ, ਫਿਰ ਆਪਣੀ ਕਿਰਿਆ ਕਰਕੇ ਬੁਰਸ਼ ਕਰਕੇ ਨਹਾ ਕੇ ਥੱਲੇ ਧਰਤੀ ਤੇ ਆਸਨ ਵਿਛਾ ਕੇ ਤੇ ਫਿਰ 1.5 ਘੰਟਾ ਸਵੇਰੇ ਜਾਪ ਕਰੋ, ਘੰਟਾ ਸ਼ਾਮ ਨੂੰ ਕਰੋ. He's advocating, getting up 4 o'clock in the morning, and bathing first and then sitting for 1 hour or half. ਜਿਲੇ ਸੌ ਜੰਨੇ ਫਿਰ ਲੇਜੀਪੁਣਾ ਆ ਜਾਂਦਾ ਨਾ, ਨਹਾਉਣ ਨਾਲ ਥੋੜੀ ਚੁਸਤੀ ਆ ਜਾਂਦੀ ਹੈ. And he said, the meaning behind bathing is it wakes you up. ਉਹ ਆਲਸ ਦੂਰ ਹੋ ਜਾਂਦੀ ਹੈ. And any kind of sloppiness actually vanishes with a bath. ਕਿਉਂ ਰੱਬ ਬੜਾ ਪਵਿੱਤਰ ਆ ਤੇ ਅਸੀਂ ਸਰੀਰ ਨੂੰ ਵੀ ਪਵਿੱਤਰ ਕਰਕੇ ਨਾਮ ਜਪਾਂਗੇ, ਫਿਰ ਪਵਿੱਤਰਤਾ ਆਊਗੀ. He said, God is the purest thing, and if we kind of establish some sort of purity in ourselves, then the whole process will dawn us quickly, I would say. ਜਿਹਨੂੰ ਅਸੀਂ ਚੇਤੇ ਕਰਦੇ ਜੇ ਸਾਨੂੰ ਮਿਲਣ ਆ ਗਿਆ ਸਾਡੇ ਤੋਂ ਦਰਗੰਦੀ ਆਊਗੀ ਤਾਂ ਨਾਰਾਜ਼ ਹੋਊਗਾ. He said, sometimes it happens that if God just comes and we are dirty, then he'll smell a bad smell and go away. Dirty को कोई बहना पसंद नहीं करता. Because nobody wants to sit next to a dirty person. रब तो बहुत पवित्र है, वो फिर किमें आऊगा. And God is the utmost in purity, and He will not come near you. ਉਹਦੇ ਕੋ ਪਹੁੰਚਣ ਲਈ ਸਾਨੂੰ ਬਹੁਤ ਪਵਿੱਤਰ ਹੋਣਾ ਪੈਣਾ. And if we truly wanted to reach God, we have to become very pure. ਜੇ ਅਸੀਂ ਸਾਰੇ ਇਹੋ ਜਿਹੇ ਪਵਿੱਤਰ ਬਣ ਜਾਈਏ ਧਰਤੀ ਹੈਵਨ ਬਣ ਜਾਊਗੀ. And if we become all pure, heaven will be established on earth. ਤੇ ਕੋਈ ਹੋਰ ਹੈਵਨ ਲੱਜਣ ਦੀ ਲੋੜ ਨਹੀਂ ਪੈਣੀ. And there's no need to seek any other heaven then. Cleanliness is next to godliness. Cleanliness is next to godliness. ਇਹਨਾਂ ਗੋਰਿਆਂ ਦੀ ਵੀ ਤਾਂ ਕਹਾਵਤ ਹੈ ਨਾ, but cleanliness is godliness. ਵਿੱਚ ਜਿੰਨੀ ਸਫਾਈ ਉਹ ਰੱਬ ਵਰਗੀ ਹੈ. ਸਰੀਰ ਦੀ ਵੀ ਕਰਨੀ, ਮਨ ਦੀ ਵੀ ਕਰਨੀ, ਬੁੱਧੀ ਦੀ ਵੀ ਕਰਨੀ. And he said, yes, we have to maintain a cleanliness of body, mind. ਆਪਣਾ ਸਮਾਜ ਦੀ ਵੀ ਕਰਨੀ ਆ, ਰਾਜਨੀਤੀ ਦੀ ਵੀ ਕਰਨੀ, ਧਰਮ ਦੀ, ਹਰ ਪਾਸੇ ਸਫਾਈ ਕਰਨੀ. He said, with like a brush, we have to clean even politics. ਕਿ ਜਿਹੜਾ ਸੇਂਟ ਹੈ ਉਹ ਸਾਰਿਆਂ ਨੂੰ ਉਪਦੇਸ਼ ਦਿੰਦਾ ਨਾ. Because a saint gives a discourse to everybody. ਉਹ ਸਾਰਿਆਂ ਦਾ ਸਾਂਝਾ ਬੰਦਾ ਨਾ. He is the saint to everyone. ਉਹਦਾ ਵਿਅਕਤੀਗਤ ਕਿਸੇ ਨਾਲ ਨਹੀਂ, ਉਹ ਸਾਰੇ ਸਮਾਜ ਦਾ ਹੀ ਆ, ਸਾਰੇ ਸੰਸਾਰ ਦਾ. He belongs to the whole of humanity. ਉਹ ਰਹੇ ਭਾਵੇਂ ਆਪੋ ਆਪਣੇ ਧਰਮ 'ਚ ਹੀ, ਉਸ ਅਸੂਲ 'ਚ ਰਹੇ, ਪਰ ਉਹਦੀ ਜਿਹੜੀ ਸੋਚ ਆ ਉਹ ਸਮੁੱਚੇ ਸੰਸਾਰ ਵਾਲੀ ਹੋਣੀ ਚਾਹੀਦੀ ਹੈ. He's basically saying people, I think to this effect, that people can remain in their dharma, their path, but they have to come to this purity, wherever they are. The thing I've learned a lot today, and I'm very grateful. ਕਹਿੰਦਾ ਅੱਜ ਮੈਂ ਕਈ ਚੀਜ਼ਾਂ ਸਿੱਖੀਆਂ ਆ, ਵੀ ਉਹਦਾ ਥੋੜਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਜੀ. The thing that stands out for me is that you set an example. You change people through your own example. ਜਦੋਂ ਤੁਸੀਂ ਜਿਹੜਾ ਤੁਹਾਨੂੰ ਕਿਹਾ ਨਾ ਇਹਦਾ 2.5 ਘੰਟੇ ਸਿਮਰਨ ਕਰਨ ਲੱਗ ਪਓਗੇ, ਤੁਹਾਡੀ ਆਤਮਾ ਤੁਹਾਨੂੰ ਗਾਈਡੈਂਸ ਦੇਣੀ ਸ਼ੁਰੂ ਕਰ ਦਊਗੀ. He said, if you practice this, 2 hour and a half, 1 hour, he said, you connect with your soul, then that will start giving you guidance. ਕਹਿ ਬੀਬੀ ਤੋਂ ਅਸੀਂ ਜ਼ਿਆਦਾ ਹੀ ਹੀਲਿੰਗ ਕਰਾਵਾਂਗੇ. Then she'll be a better healer. ਫਿਰ ਤੁਹਾਨੂੰ ਬੁੱਢੇ ਨਹੀਂ ਹੋਣ ਦੇਣਾ, ਜਵਾਨ ਹੀ ਰੱਖਾਂਗੇ. And then you also remain forever young. ਜਿਹੜਾ ਸੇਂਟ ਬਣ ਜਾਂਦਾ ਉਹ ਬੁੱਢਾ ਨਹੀਂ ਹੁੰਦਾ. He said a saint never gets old. Right. ਕਿਉਂਕਿ ਉਹਦੀ ਆਤਮਾ ਬਲਵਾਨ ਹੋ ਜਾਂਦੀ ਹੈ. Because his soul becomes all powerful. Yes.
दुनिया जिहड़ी वो शरीर दे तल ते जींदी है, कोई अपनी इंद्रियां मन बुद्धि दे तल ते जींदे, जिहड़ा सेंट है वो आत्मा दे तल ते जींदा. He said worldly people, they live on their body power or their intellect power, but a saint lives from the soul power. कि हुण तुहानूं अज आखिरी डंडा फड़ाया, तुहाडी मर्जी है, फड़ो चाहे ना फड़ो. डंडा स्टाफ है क्या? सीढ़ी दी पौड़ी तुहानूं आखिरी चढ़ाई है, पौड़ियां दे स्टैप है ना, ते आखिरी स्टैप फड़ाता तुहानूं. He said he's put you on the steps, and it's up to you whether you're going to walk. Yes. Yes. चंगा जी, फिर टाइम भी हो जाना. He said ठीक है, that's it, I think you're going to see other people, Absolutely. Yes, Oh, yes, very yes. much. कि कथा दा टाइम And he's got a program this evening as well, Yes. you see. So basically he's saying कल फिर मैं हालैंड जाना. we can leave, Very much. and tomorrow he's going to Holland as well, actually, कल के इत्थे संत समागम कीता सी, उच यही एकता दा उपदेश दिता गया. What time? Because we could drop a book off. कल ਇਹ ਕਹਿੰਦੇ ਪੌਕ ਕਿੱਥੇ ਕਦੋਂ ਛੱਡ ਜਾਣੇ ਨੇ. बुक तुसीं ले लियो, तुसीं पहुंचा दियो. He said you can give it to her, and then Okay. she can give it to him. All right, Jane. Yeah. Well, I'll be far from here tomorrow. We're around the area tomorrow, so we'll be looking. हुण पुछो की खाओ पियोगे. He said, what would you like to eat now? We'll see what's available. ਇਹ ਕਹਿੰਦੇ ਕੁਛ ਵੀ ਹੋਵੇ ਤਾਂ ਸੈਨ ਨੂੰ ਇਦਾਂ. कोई जूस पीना चाहते हैं, ਜਿਹੜੀ ਚੀਜ਼ हैं? ਤੁਹਾਡੇ ਦਿਲ ਮੈਂ ਤਾਂ ਦਾ. ਫਰੂਟ ਵਗੈਰਾ He said fruit or juice or anything, juice. ਠੀਕ ਹੈ ਜਾਨੀ ਠੀਕ ਹੈ ਜਾਨੀ. No, they ask you if you want juice or something. Juice? Juice would be great, yes. Okay, so we'll leave you to. Thank you. ਬੰਦ ਕਰ ਦੇ. जाग रहे देवदानव मुन छक छक